स्वामी शंकरापुरी उथे जरा लंगर चलता है लोड अनुसार जाके विधि तुम छक लेना आओ जी माफी चाहवांगे लाओ जी नाल मेरी बेनती है साढ़े जसविंदर हो रही सारे सत्कार योग है भी जंगला नहीं किसी ने तकना बेनती भी जंगला किसी वीर ने नहीं तकना हां जी साधु वाले की टीम दसे भी खेडना कि नहीं राणी बांदा तोता जाफी तलवंडी के वीरां नूं मिल लवे हां जी साधु वाले की टीम दसी असी वाक उड़ दी है पढ़ाई नूं हां जी बेनती है गुरबाज जी आप टीम नूं दईए वाक ओवर साधु वाले की टीम ग्राउंड विच नहीं आई एक मिनट डीकदे आ उस टीम नूं ते बाबा हीरा कबड्डी कला माला पुजी जी नाल मैं बेनती करांगा रज्जी वाला पहला ही पुजिया होया है हुण वारी है डरोली भाई ते कलां दी आजो खिच के तैयारियां नौजवानो डरोली भाई ते कल गवांडी पिंड डांगपुर खड़कड़ियां ये भी मैनूं अंदाजा है दोवें जिहड़ियां टीमां जल्दी नाल ग्राउंड दे विच पुज्जण एक बन्ने कबड्डी का सुपर स्टार खिडारी नीना नंबरदार उहदी टीम है दूसरे बन्ने कलां नूं पूरी दुनिया जानदी दोवें पिंड जिहड़े कबड्डी खेत्र विच बड़े मोहरी पिंड है वह टीमां दी तैयारी कर लैण ते कमेटी नूं मेरी बेनती है भी आ पढ़ाने का फैसला कर दिओ जे तुसीं कहिंदे आ तां वाकओवर दे दईए साध वाले की टीम जिहड़ी ग्राउंड दे विच नहीं पुज्जी लाओ जी पढ़ाना जा सकदी आ जी वाकओवर लिख लो जी कलंत जी की टीम जीतू रही है बाजा जी तुसीं जा सकदे हो बहुत मेहरबानी दुनिया महान खिडारी कुल मिला के कहिए अज एक तो एक वध तो वध जिहड़े खिडारी इस पिंड विच पुज्जे है जे तां चोला साहिब दा सुखमणा अज खेड गया फिर तां नज़ारे फिरे होणगे इह पक्की गल है दर्शको और मैं देखदा भी जिन्नियां भी टीमां पूरे तकड़े खिडारियां नाल लैस है अज देखांगे भी अंदाजे तोड़ लग जाणे किहड़ी टीम जितना पहला राउंड ते दूसरा राउंड खेडेगा कबड्डी दे खेड मैदान विच लै भी मार भी गुरमुख सिंह बिसल दे मुकाबले शुरू करा दे जिहड़े वीर वाधू ने ग्राउंड विच ग्राउंड क्लीयर कर दिओ कृपा करके ते इधरले बन्ने पंजाब लाइव नंबर 1 दा कैमरा गया उहदे मूहरे वीर कोई ना खड़े पड़ाना जेतू करा जी पड़ाणी दी टीम जिहड़ी जेतू है लाओ जी मुकाबला शुरू होने आ रहा है उधरले बने कबड्डी मनी कबड्डी .com विंदर मरीला जी जुड़े ने इस कबड्डी दे नाल असीं धन्नवाद करदे आ आप ही नौजवाना पहली जे कबड्डी निके दी है रश्मीरो बद्दी वाले पिंड दा इक गुरु पहली कबड्डी पाउण लई पादा होया थोड़ा थोड़ा बीजी पिछे हो जाओ अगले नूं किसे ने नहीं तका उधरले बने स्वामी शंकरापुरी उधरले बने पावन पुत्र जगतपुर जिहड़ा लंगर चल रहा आके छकना है लाओ जिहड़ी कबड्डी निके दी एक बन्ने कहिंद भी नौजवान गबरू तल के पिंड दा चरना है कोशिश कर गबरू पर यफ नहीं ला सकिया चल भी नौजवान लोकी आखदे भी आ गबरू ने भी गर्मी सीजन विच तहलक आया है कबड्डी दे खेत विच कबड्डियां पा पा के सामने दरमियाना जा खाता है लखे दी पाई हुई कबड्डी माला कला पिंड जिथे कहिंदे भी दड़बेला खुशी खेडिया जिथे फरंदी पुजे गोपी चर्चे होए जिथे माड़ी दा सिकंदर मोटरसाइकिल जित लै गया उह पिंड है खिडारी ਆ ਸਾਹਮਣੇ ਕਬੱਡੀ ਪਾਹਾਂ ਦੇ ਵੱਲ ਪਰਦਾ ਹੋਇਆ ਕੱਲ ਵੀ ਨੌਜਵਾਨਾਂ ਆ ਕਬੱਡੀ ਗੋਪਵਾਣੀ ਪਿੰਡ ਦਾ ਗਬਰੂ ਗਗਨਦੀਪ ਸਿੰਘ ਕਬੱਡੀ ਪਾ ਰਿਹਾ 2009 ਦਾ ਸਾਲ ਮਾਨ ਸਨਮਾਨ ਵਾਲੇ ਬੈਸਟ ਰੇਡਰ ਹੋਣੇ ਤੀਜੇ ਨੰਬਰ ਦਾ ਮਾਨ ਸਨਮਾਨ ਮਿਲਿਆ ਇੱਕ ਬੰਨੇ ਕਾਂਕਿਆਂ ਦੀ ਧਰਤੀ ਮਾਰ ਕੇ ਤਾਰਿਆ ਓਏ ਹਰਜੀਤ ਨੇ ਆਖਿਆ ਜਾਂਦੀ ਵਾਰੀ ਤੈਨੂੰ ਜਿੱਤੇ ਕਰ ਕਰਕੇ ਬਰਾੜਾ ਰੋਂਦੀ ਦੁਨੀਆ ਸਾਰੀ ਇੱਕ ਬੰਨੇ ਮਨਿੰਦਰ ਮੋਟਾ ਕਾਂਕਿਆਂ ਦੀ ਧਰਤੀ ਦਾ ਸਾਹਮਣੇ ਬਾਬੇ ਰੋਡੂ ਦਾ ਦੀ ਧਰਤੀ ਹੈ ਗੱਡੀਆਂ ਵਾਲਿਆਂ ਨੇ ਗੱਡੀ ਰੋਕੀਆਂ ਗੱਡਿਆਂ ਵਾਲੇ ਗੱਡੇ ਕੇ ਜਦ ਮੈਂ ਕੁੜੀਓ ਯਗਰਾਂ ਦੇ ਅੱਡੇ ਤਹਿਸੀਲ ਰਾਉਂ ਜ਼ਿਲ੍ਹਾ ਲੁਧਿਆਣਾ ਪਿੰਡ ਹੈ ਇਸ ਖੜਾਇਆ ਕੱਲ ਵੀ ਨੌਜਵਾਨਾਂ ਅਗਲੀ ਗੱਡੀ ਝਾਂਡਿਆਂ ਦੇ ਰਵੀ ਪਲਦੀ ਹੈ ਕਬੱਡੀ ਦੇ ਖੇਡਾਂ ਵਿੱਚ ਉਧਰਲੇ ਬੰਨੇ ਰਸ ਭਾਸਾ ਆਪਣੇ ਮਿੱਤਰਾਂ ਨਾਲ ਪੁੱਜ ਗਿਆ ਸਾਡਾ ਵੀਰ ਮਾਸੀਪੁਰੇ ਤੋਂ ਔਰ ਉਸ ਵੀਰ ਦਾ ਵੀ ਨਮਾਜ਼ ਕਰਦੇ ਆ ਉਧਰਲੇ ਬੰਨੇ ਨਵਦੇਵ ਬਾੜ ਜੀ ਬੈਠੇ ਆ ਪੰਜਾਬ ਲਾਈਵ ਨੰਬਰ 1 ਦੇ ਜਰੀਏ ਪਾਲ USA ਉਹ ਵੀ ਤੱਕਦਾ ਹੈ ਰਿੰਪਾ ਰਾਜ ਬੈਠਾ ਅੱਜ ਕਬੱਡੀਆਂ ਦੇ ਆਨੰਦ ਮੰਦਾ ਸ਼ੂਸ਼ਕ ਦਾ ਬਲਕਰਨ ਕੋਸ਼ਿਸ਼ ਕਰਦਾ ਕੱਲ ਵੀ ਨੌਜਵਾਨਾਂ ਅੱਜ ਵਾਕਈ ਕੌਡ ਸਮਾਦੀ ਹੈ ਵਾਕਈ ਕੌਡੀ ਜਿਹੜੀ ਆਨੰਦ ਵਾਲੀ ਹੈ ਆ ਵੱਡਾ ਜਿਹੜਾ ਇਕੱਠ ਹੁੰਦੇ ਸਿੱਧੀਏ ਵਿੱਚ ਮਾਛੀ ਬੁਗਰਾ ਤੇ ਫਿਰ ਧਰਨਾਸ਼ੀ ਦੀ ਵਾਰੀ ਆ ਦੇਖਦੀ ਕਬੱਡੀ ਜਿਹੜੀ ਨੌਜਵਾਨ ਸੋਨੇ ਦੀ ਪੈਂਦੀ ਹੋਈ ਚਾਰ ਜਾਫੀ ਹੈ ਇੱਕ ਬੰਨੇ ਕਹਿੰਦਾ ਨਾਲ ਕਹਿੰਦੀ ਮਾਲੇ ਪਿੰਡ ਦਾ ਸਾਂ ਇਹ ਵੀ ਕਾਡੀ ਸੋਹਣੀ ਖੇਡਦਾ ਆ ਗਬਰੂ ਕਹਿੰਦਾ ਵੀ ਮਿੱਤਾ ਬੜਾ ਮਸ਼ਹੂਰ ਹੈ ਕਬੱਡੀ ਦਾ ਤਲਕੇ ਪਿੰਡ ਦਾ ਉਧਰਲੇ ਬੰਨੇ ਦੇਖਦੇ ਆ ਕਹਿੰਦਾ ਸਮਾਂ ਆਖਦਾ ਗਬਰੂ ਲਾ ਦੇ ਜਫਾ ਇਹਦਾ ਨਹੀਂ ਉਹ ਸਰਨਾ ਬੜਾ ਬੇਉਂਤੀ ਜਾਫੀ ਹੈ ਲੋਕ ਕਹਿਣ ਤਲੇ ਕਿਲਾ ਜਾਣਾ ਬੜਾ ਬੇਉਂਤੀ ਜਾਫੀ ਹੈ ਇਹ ਬੜਾ ਬੇਉਂਤੀ ਜਾਫੀ ਮੇਰੇ ਵੀਰੋ
ਤੇ ਕਰਦੇ ਹੀ ਹੈ ਉਧਰ ਦਲਜੀਤ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਵਿੱਚ ਸ਼ਿਕੰਦਰ ਕੱਟੀ ਖੇਡਦਾ ਮਾਲੇ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਜੀ ਨੂੰ ਮੋਟਰਸਾਈਕਲ ਦਾ ਮਾਨ ਸਨਮਾਨ ਮਿਲਿਆ ਔਰ ਦੋ ਮੋਟਰਸਾਈਕਲ ਇੱਕੋ ਦਿਨ ਜਿੱਤੇ ਅੱਜ ਦੇਖਦੇ ਵੀ ਪੰਜ ਮੋਟਰ ਜਿਸ ਖਿਡਾਰੀ ਦੇ ਹਿੱਸੇ ਆਏ ਹੈ ਉਹ ਅੱਜ ਕੱਲਾ ਦੀ ਟੀਮ ਲਈ ਕੌਡੀਆਂ ਪਾਵੇਗਾ ਮੇਰੀ ਬੇਨਤੀ ਉਸ ਖਿਡਾਰੀ ਨੂੰ ਉਹਨਾਂ ਟੀਮਾਂ ਨੂੰ ਜਲਦੀ ਨਾਲ ਗਰਾਊਂਡ ਵਿੱਚੋਂ ਟੀਮਾਂ ਪੁੱਜ ਜਲਦੀ ਨਾਲ ਮੈਂ ਬੇਨਤੀ ਕਰਦਾ ਵੀ ਟੀਮ ਗਰਾਊਂਡ ਵਿੱਚ ਪੁੱਜ ਜਾਵੇ ਮੂਵੀ ਵਾਲੇ ਵੀਰ ਮੂਵੀ ਵਾਲੇ ਭਰਾ ਜੀ ਥੋੜਾ ਪਿੱਛੇ ਆ ਜਾਓ ਇਹ ਨਾ ਮੁੜ ਕੇ ਮੂਵੀ ਦਾ ਮੂਵ ਬਣ ਜੇ ਕਿਉਂਕਿ ਇਹ ਸਾਣ ਪੈਂਦੇ ਆ ਜਦੋਂ ਖਿਡਾਰੀਆਂ ਦੀ ਪੁੱਛ ਬਾਈ ਬਹੁਤ ਭੈੜੀ ਬਾਈਦੀ ਹੈ ਇੱਥੇ ਨੌਜਵਾਨਾਂ ਮੇਰੇ ਨਾਲ ਕਿਰਪਾ ਕਰਕੇ ਥੋੜਾ ਪਿੱਛੇ ਰਹੋ ਕਿਉਂਕਿ ਆਹ ਰਾਉਂਡ ਬੜਾ ਤਕੜਾ ਰਾਉਂਡ ਹੈ ਜਿਹੜਾ ਉਸ ਤੋਂ ਅਗਲਾ ਰਾਉਂਡ ਉਹ ਵੀ ਬੜਾ ਤੜਾ ਹੋਣਾ ਹੈ ਫਾਈਨਲ ਤੱਕ ਕਹਿ ਲਈਏ ਵੀ ਜਾਨ ਲੱਗਣੀ ਹੈ ਆਜੋ ਜਿਹਨੇ ਨੱਚਣਾ ਖੰਡੇ ਦੀ ਧਰ ਤੇ ਆਪਾਂ ਦੀ ਸਰੀਰ ਤੋਂ ਨੋਟ ਰੱਖਣ ਵਾਲੀ ਗੱਲ ਹੋ ਜਾਣੀ ਹੈ ਕਬੱਡੀ ਵਿੱਚ ਕੜੀ ਨਿੱਕੇ ਦੀ 70 ਕਿਲੋ ਭਾਰ ਖੇਡਦਾ ਕਬੱਡੀ ਨੂੰ ਹਲਵੇ ਤੱਕ ਕਹਿ ਕੇ ਓਪਨ ਵਿੱਚ ਆਇਆ ਨੌਜਵਾਨ ਸਾਹਮਣੇ ਦੇਖਦਾ ਵੀ ਬੜੇ ਪਬਾਂ ਦਾ ਇਹ 16 ਖਿਡਾਰੀ ਹੈ ਉਧਰਲੇ ਬੰਦੇ ਕੱਲਾ ਟੀਮ ਦਾ ਅਸੀਂ ਇੰਤਜ਼ਾਰ ਕਰਦੇ ਹਾਂ ਆ ਮੇਰੇ ਵੀਰ ਗਰਾਊਂਡ ਵਿੱਚ ਲਾਓ ਸਾਹਮਣੇ ਟੈਕਨੀਕਲ ਪੁਆਇੰਟ ਜਿਹੜਾ ਇਹ ਨੌਜਵਾਨ ਗੱਭਰੂ ਨਿੱਕੇ ਦੀ ਟੀਮ ਦੇ ਜੁੜਦਾ ਹੋਇਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਬੋਰੀਆਂ ਚੋੜੀਆਂ ਤੇ ਰੱਸੇ ਚੜਿਆ ਕਰਨੀ ਚੋਂ ਦੁੱਧ ਪੀਤਾ ਮਾਈ ਸਣੇ ਕਰਿਆ ਉਹ ਵੀ ਘੂਰੀਆਂ ਵਰਦਾ ਖੜਾ ਚੋਲਾ ਸਾਹਿਬ ਧਰਤੀ ਦਾ ਅਰਸ਼ ਅਗਲਾ ਮੈਚ ਉਹਦਾ ਵੀ ਆਪਣੀ ਤਾਰੀਖ ਚੱਲਣ ਮੇਰੇ ਵੀਰ ਲਾਓ ਜਿਹੜੀ ਕਬੱਡੀ ਹੈ ਰਵੀ ਦੀ ਪੈਂਦੀ ਹੋਈ ਚਿੱਟੀਆਂ ਕਬਾਹ ਦੀਆਂ ਫੋਟੀਆਂ ਵਰਗੀ ਧੁੱਕ ਹੈ ਦੁਪਹਿ ਦਰਸ਼ਕਾਂ ਦੇ ਪਿਆਰ ਨੂੰ ਛੂ ਲੰਘਦੀ ਉਧਰਲੇ ਬੰਨੇ ਚੈਨੇ ਨਾਲ ਫਿਰ ਮੁਕਾਬਲਾ ਸਖਤ ਹੈ ਔਰ ਦੇਵ ਦਿਆਲਪੁਰੀਆ ਆਦਾ ਵੀ ਇਹਦੇ ਬੰਨੇ ਇਹ ਫਾਲ ਨੌਜਵਾਨਾਂ ਕੱਪਾ ਫਿਰਨਾ ਜਾਂ ਕਹਿੰਦੇ ਵੀ ਕੱਛੇ ਨੂੰ ਹੱਥ ਪਾਉਣਾ ਇਹ ਵੀ ਕਬੱਡੀ ਦਾ ਨਿਯਮ ਹੈ ਕਹਿੰਦੇ ਵੀ 3 ਸਕਿੰਟ ਤੋਂ ਪਹਿਲਾਂ ਜਿਹੜਾ ਕੱਛ ਛੱਡਣਾ ਹੁੰਦਾ ਹੈ ਇਹ ਜਫੀ ਨਹੀਂ ਛੱਡਦਾ ਤੇ ਪਾਣ ਜਿਹੜਾ ਉਹ ਰੇਡਰ ਨੂੰ ਦੇ ਦਿੱਤਾ ਹੁੰਦਾ ਹੈ ਚੱਲ ਵੀ ਬੰਨਾ ਪਾ ਕਬੱਡੀ ਆਓ ਜੀ ਕੱਲਾ ਦੀ ਟੀਮ ਕੱਲਾ ਦੇ ਗੱਭਰੂ ਆ ਕੇ ਗਰਾਊਂਡ ਦੇ ਵਿੱਚ ਬਹੁਤ ਮਿਹਰਬਾਨੀ ਕੁਝ ਸਮਾਂ ਬਾਕੀ ਇਸ ਮੈਚ ਦਾ ਆ ਵੀ ਲੱਗਿਆ ਨੌਜਵਾਨ ਉਧਰਲੇ ਬੰਨੇ ਗਰਮੀ ਵੀ ਵੱਧਦੀ ਜਾ ਰਹੀ ਹੈ ਰੈਫਰੀ ਵੀਰ ਗਰਾਊਂਡ ਤੇ ਪੁੱਜ ਜਾਂਦੀ ਬਿੱਲਾ ਗਾਲਬ ਦਾ ਪੈਣੀ ਪਿੰਡ ਦਾ ਜਸਵੀਰ ਆਵੇ ਮੇਰਾ ਵੀਰ ਜਲਦੀ ਨਾ ਆ ਵੀ ਗੁਲਾਮੀ ਪਿੰਡ ਵਾਲਿਆ ਨੌਜਵਾਨ ਤੇਰੀਆਂ ਪਹਿਲਾਂ ਉਡੀਕਾਂ ਹੁੰਦੀਆਂ ਸਨ ਤਾਂ ਹੀ ਇਹ ਜਿਹੜਾ ਮੈਚ ਅਸੀਂ ਚੌਥਾ ਕੀਤਾ ਆ ਗਿਆ ਗੁਰੂ ਦਾ ਕਹਿੰਦੇ ਵੀ ਸੁਪਸਟਾਰ ਕਬੱਡੀ ਦਾ ਤੂਤ ਪਿੰਡ ਨਾਮ ਦਰਜਾ ਮਿਲਿਆ ਕਬੱਡੀ ਦੇ ਖੇਤਰ ਵਿੱਚ ਮਲੇਸ਼ੀਆ ਯੂਰਪ ਕੰਟਰੀ ਵੀ ਧੁੰਮਾਂ ਪਾਈਆਂ ਇਸਨੇ ਕਬੱਡੀ ਦੇ ਜ਼ਰੀਏ ਗੁਲਾਮੀ ਵਾਲੇ ਪਿੰਡ ਦਾ ਰੂਪਾ ਅੱਜ ਮਾੜੀ ਦੇ ਸਿਕੰਦਰ ਨਾਲ ਮੋਢੇ ਨਾਲ ਮੋਢਾ ਜੋੜ ਕੜੀ ਪੈਣੀ ਹੈ ਆਪਾਂ ਆਨੰਦ ਮਾਣਨਾ ਹੈ ਇਸ ਮੈਚ ਦਾ ਜਿੰਨੇ ਵੀ ਕਬੱਡੀ ਦੇ ਮੁਕਾਬਲੇ ਇਸ ਮੈਦਾਨ ਵਿੱਚ ਖੇਡੇ ਜਾਣਗੇ 25 ਤਰੀਕ ਉਡੀਕਦਾ ਹੈ ਰਾਜਾਪਾੜੇ ਜਵਾਹਰ ਸਿੰਘ ਵਾਲੇ ਦਾ ਹਰਭਗਵਾਨ ਸਰਪੰਚ ਸਾਹਿਬ ਹੋਰੀ ਕਹਿੰਦੇ ਵੀ ਉੱਥੇ ਰਾਉਣ ਤਾਂ ਲੱਗਣੀ ਹੈ ਲੈ ਵੀ ਆਉਂਗੇ ਪਿੰਡ ਵਾਲਿਆ ਖੇਡ ਮੈਦਾਨ ਵਿੱਚ ਲੰਮੀਆਂ ਲੰਮੀ ਆਰਾਂ ਦਿੱਲੀ ਦੇ ਰਹੀ ਹੈ ਔਰ ਕਾਂਗਰਸ ਦੇ ਵਿੱਚ ਉਹਦਾ ਸਾਡੀ ਟਾਰ ਬਥੇਰੀ ਹੈ ਇਧਰਲੇ ਬੰਨੇ ਦੇ ਵੀ ਖੇਡ ਮੈਦਾਨ ਵਿੱਚ ਦੇਖਦੇ ਵੀ ਬਹੁਤ ਤਕੜੀ ਕੋਸ਼ਿਸ਼ ਕਰਦਾ ਕਾਂਗਰਸ ਦਾ ਗੱਭਰੂ ਤੇ ਪਾਣ ਜਿਹੜਾ ਸੋਨਾ ਰੱਜੀ ਵਾਲੇ ਦਾ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਆ ਗੱਭਰੂਆ ਆ ਗਿਆ ਮੇਰਾ ਵੀ ਸੋਨਾ ਇਧਰਲੇ ਬੰਨੇ ਭਾਂਗਰ ਪਿੰਡ ਦੇ ਕੁਲਦੀਪ ਨੇ ਵੀ ਕਬੱਡੀਆਂ ਆਉਣੀਆਂ ਮਰਲ ਦੇ ਜਾਫੇ ਉਧਰਲੇ ਬੰਨੇ ਕਬੱਡੀ ਦੇ ਖੇਡ ਮੈਦਾਨ ਵਿੱਚ ਦੇਖਾਂਗੇ ਮੁਕਾਬਲਾ ਬਹੁਤ ਹੀ ਤਕੜਾ ਹਜੇ ਤੱਕ ਨੀਨਾ ਗਰਾਊਂਡ ਵਿੱਚ ਨਹੀਂ ਦਿਸਿਆ ਜਦੋਂ ਆਵੇਗਾ ਨੌਜਵਾਨ ਉਸ ਗੱਭਰੂ ਦੇ ਵੀ ਚਰਚੇ ਹੋਣਗੇ ਕਬੱਡੀ ਦੇ ਖੇਡ ਮੈਦਾਨ ਵਿੱਚ ਟੀਮਾਂ ਇੱਕ ਮਿੰਟ ਇੱਕ ਸਾਈਡ ਹੋ ਕੇ ਉੱਗ ਜਾਣ ਇਸ ਮੈਚ ਦਾ ਬਾਕੀ ਹੈ ਔਰ ਇਸ ਤੋਂ ਬਾਅਦ ਜਿਹੜਾ ਮੁਕਾਬਲਾ ਖੇਡਿਆ ਜਾਣਾ ਮੈਂ ਉਹ ਵੀ ਦੱਸ ਇਹਨਾਂ ਨੂੰ ਦੱਸ ਦੇਵਾਂ ਸ਼ੂਸ਼ਕ ਦੇ ਸੇਲ ਬਰਾ ਸ਼ੂਸ਼ਕ ਵਾਸਤੇ ਸੇਲ ਬਰਾ ਭਾਂਗਰ ਦੇ ਝੰਡੇ ਆਣਾ ਜੀ ਲੰਡੇ ਤੇ ਚੰਦੜ ਪਿੰਡ ਐਂਦਗੜ੍ਹ ਦੇ ਘੋਲੀਆ ਚੋਲਾ ਸਾਹਿਬ
ਤੇ ਬਗੇਲਾ ਜੀ ਮੇਸ਼ਮਣੀ ਕਬੱਡੀ ਕੱਪ ਇਹਨਾਂ ਨੇ ਖੇਡਾ ਮੈਚ ਟੀਮਾਂ ਆਪਣੀਆਂ ਗੜੀਆਂ ਦੇ ਕੋਈ ਤਿਆਰੀਆਂ ਖਿੱਚ ਲੈਣ ਬਹੁਤ ਹੀ ਤਕੜੇ ਮੈਚ ਇਸ ਕਬੱਡੀ ਦੇ ਖੇਡ ਮੈਦਾਨ ਵਿੱਚ ਆਪਾਂ ਤੱਕਾਂਗੇ ਔਰ ਅਗਲੀ ਦੀ ਕਬੱਡੀ ਫੇਰ ਤੱਕੀਏ ਕਿ ਜਿੱਥੇ ਵੱਡੇ ਵੱਡੇ ਹੋਏ ਭਲਵਾਨ ਬਈ ਸਾਰੇ ਜੱਗ ਚੁੱਕੀ ਆ ਪੰਜਾਬੀਆਂ ਦੀ ਸ਼ਾਨ ਬਈ ਪੈਂਦੀਆਂ ਕਬੱਡੀਆਂ ਤੇ ਹੁੰਦੇ ਘੋਲ ਬਰੋ ਨਹੀਂ ਰੰਗਲੇ ਪੰਜਾਬ ਜਿਹਾ ਹੋਰ ਮਿੱਤਰੋ ਇਹ ਰੰਗਲੇ ਪੰਜਾਬ ਧਰਤੀ ਉੱਥੇ ਬੰਨੇ ਮਾਲੇ ਪਿੰਡ ਦਾ ਕੰਤ ਹੈ ਨੌਜਵਾਨ ਗੱਭਰੂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਕਬੱਡੀ ਦੇ ਖੇਡ ਮੈਦਾਨ ਵਿੱਚ ਦੋ ਦੋ ਕਬੱਡੀ ਦੇ ਕੱਪ ਮਾਲੇ ਦੀ ਧਰਤੀ ਤੇ ਮੋਟਰਸਾਈਕਲ ਤੇ ਨੋਟਾਂ ਦੇ ਮੀਂਹ ਵਰਦੇ ਵੇਖੇ ਆ ਲਾਓ ਕਬੱਡੀ ਦੇ ਖੇਡ ਮੈਦਾਨ ਵਿੱਚ ਕਹਿ ਵੀ ਆ ਕੀ ਬਣ ਗਿਆ ਕਬੱਡੀ ਦੇ ਖੇਡ ਮੈਦਾਨ ਵਿੱਚ ਲਾ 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 ਹੋ ਗਈ ਖਾਤਾ ਕਾ ਹੱਲ ਸੀ ਘਰੋ ਘਰੀ ਤੌਰ ਤੇ ਸੁੱਚਾ ਦੇ ਮਾਲ ਸੀ ਨਾ ਮੇਰੇ ਵੀਰ ਪਿਆਰ ਨਾਲ ਓਹੋ ਅਜੇ ਤਾਂ ਕਬੱਡੀ ਖੇਡਣੀ ਸ਼ੁਰੂ ਕੀਤੀ ਹੈ ਅਜੇ ਬੜਾ ਬੜਾ ਲੰਮਾ ਹੈ ਸਾ ਪਿਆਰ ਨਾਲ ਆਈ ਬਾਬੇ ਦੋਵੇਂ ਪਾਸੇ ਪਿਆਰ ਨਾਲ ਕਾਂਤੀ ਆ ਰਹੇ ਦਾਰੀ ਲਾ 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 ਹੋ ਗਈ ਖਾੜਾ ਗਿਆ ਹੱਲ ਸੀ ਘਰੋ ਘਰੀ ਤੌਰ ਤੇ ਸੁੱਚਾ ਦੇ ਮਾਲ ਜੀ ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਜੀ ਫਿਰ ਤੋਂ ਸ਼ੁਰੂ ਹੋ ਗਈ ਦੁੱਲੇ ਦੀ ਵਾਰ ਜੀ ਕਿਰਪਾ ਕਰਕੇ ਦੁੱਲੇ ਦੀ ਵਾਰ ਜੀ ਸ਼ੁਰੂ ਨਹੀਂ ਕਰਨੀ ਆ ਜਿਹੜਾ ਧੌਲ ਤਫਾ ਨਹੀਂ ਕਰਨਾ ਅੱਡੀ ਪਿਆਰ ਨਾਲ ਖਿਓ ਮੇਰੇ ਵੀਰਿਓ ਲੈ ਵੀ ਲਖਿਆ ਉਧਰਲੇ ਬੰਨੇ ਦੇਖਦੇ ਵੀ ਮੁੰਡਾ ਟਾਮਾ ਜਾਂ ਜੱਫਾ ਖਾਂਦਾ ਕਬੱਡੀ ਦੇ ਖੇਡ ਮੈਦਾਨ ਵਿੱਚ ਇੱਕ ਬੰਨੇ ਭਰੀ ਬਗਲ ਉਧਰਲੇ ਬੰਨੇ ਰੱਜੀ ਵਾਲੀਆ ਦੇਖਾਂਗੇ ਵੀ ਘੜੀ ਦੀਆਂ ਸੂਈਆਂ ਕਿਸ ਰਾਜੋਂ ਦੇ ਹਿੱਸੇ ਬੋਲਦੀਆਂ ਔਰ ਮੈਂ ਦੇਖਾਂਗਾ ਵੀ ਮਾਲਾ ਪੂਰਾ ਤੱਕੜਾ ਹੈ ਔਰ ਅੱਗ ਜਿਹੜਾ ਮਾਲੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਚੱਲ ਵੀ ਨਾ ਪੱਕ ਬੱਡੀ ਖੁੱਲਾ ਜਿਹੜਾ ਸਮਾਂ ਤਾਂ ਜਾ ਰਿਹਾ ਹੈ 25 ਤਰੀਕ ਜਿਹੜੀ ਤੂਤਾਂ ਦੇ ਕਬੱਡੀ ਟੂਰਨਾਮੈਂਟ ਦੀ ਹੈ 25 ਤਰੀਕ ਵਾਲੇ ਜਵਾਹਰ ਸਿੰਘ ਵਾਲੇ ਦੀ ਉੱਥੇ ਰੌਣਕਾਂ ਲੱਗਣਗੀਆਂ ਇੱਕ ਬੰਨੇ ਨਿੱਕਾ ਉਸ ਬੰਨੇ ਦੇਖਦੇ ਇੱਕ ਨਿੱਕਾ ਖਾੜੇ ਦਾ ਵੀ ਕਬੱਡੀ ਖੇਡਦਾ ਇਸੇ ਖਿਡਾਰੀ ਨਾਲ ਦਰਸ਼ਕੀਰੋ ਤੇ ਪੁਆਇੰਟ ਜਿਹੜਾ ਇੱਕ ਬੰਨੇ ਰੱਜੀਵਾਲ ਦੇ ਗੱਭਰੂ ਦੇ ਹਿੱਸੇ ਜੁੜਦਾ ਹੋਇਆ ਆ ਵੀ ਨੌਜਵਾਨਾਂ ਪਾ ਕਬੱਡੀ ਅੱਜ ਗਰਮੀ ਵੀ ਕਰੀਏ ਤਾਪਮਾਨ ਵੀ ਵੱਧ ਚੁੱਕਾ ਪਰ ਦਰਸ਼ਕ ਵੀਰਾਂ ਦੀ ਕਹਿੰਦੇ ਵੀ ਬਹੁਤ ਵੱਡੀ ਮਿਹਰਬਾਨੀ ਇੱਥੇ ਪੁੱਜ ਕੇ ਕੁਰਮ ਧੰਨਵਾਦ ਕਰੀਏ ਜਿਹੜੇ ਕਹਿੰਦੇ ਵੀ ਇੰਨੀ ਗਰਮੀ ਵਿੱਚ ਕਬੱਡੀ ਦਾ ਨਜ਼ਾਰਾ ਰੱਖਦੇ ਆ ਭੁੱਖੇ ਤੇ ਆਏ ਬੜੀ ਦੂਰੋਂ ਦੂਰੋਂ ਆਏ ਵੇਖਦੇ ਇੱਕ ਕਬੱਡੀ ਕੋਈ ਬੈਠ ਕੇ ਇਹ ਕਬੱਡੀ ਦਾ ਜਨੂਨ ਹੁਣ ਬੋਲਦਾ ਪੰਜਾਬੀਆਂ ਦੇ ਸਿਰ ਚੜ ਕੇ ਇੱਕ ਕਬੱਡੀ ਦਾ ਜਨੂਨ ਹੁਣ ਬੋਲਦਾ ਪੰਜਾਬੀਆਂ ਦੇ ਸਿਰ ਚੜ ਕੇ ਆ ਵੀ ਨੌਜਵਾਨ ਪਹਿਲਾਂ ਵਗਾਣਾ ਹੋਵੇ ਗੱਭਰੂਆ ਕੌੜੀ ਪਿਆਰ ਨਾਲ ਖੇਡਣੀ ਹੈ ਐ ਕਰ ਕੇ ਨਿੱਕਿਆ ਫਿਰ ਇਹਨੂੰ ਮਾਝੇ ਛੜੀਏ ਢੇਰੀ ਵਾਲਾ ਵਿੱਚ ਖੜਾਈਏ ਮੁੰਡਾ ਪਟਾਕੇ ਵੱਡੇ ਪਾਉਂਦਾ ਹੈ ਉੱਥੇ ਪਤਾ ਲੱਗਦਾ ਵੀ ਕਿੰਨੇ ਕੌਣ ਪਟਾਕੇ ਪਾਉਂਦਾ ਇੱਕ ਬੰਨੇ ਬਲਕਾਰ ਹੈ ਬੜੀ ਦੇ ਖੇਡ ਮੈਦਾਨ ਵਿੱਚ ਇਹ ਵੀ 70 ਦਾ ਜਾਫੀ ਹੈ ਦਰਸ਼ਕੀਰੋ ਖੇਡ ਮੈਦਾਨ ਵਿੱਚ ਦੇਖਦੇ ਆ ਕਹਿੰਦੇ ਵੀ ਜਿਹੜਾ ਸਰੀਰੋਂ ਕਮਜ਼ੋਰਾ ਹੁੰਦਾ ਉਹਦੇ ਵਿੱਚ ਗੁੱਸਾ ਬਹੁਤ ਹੁੰਦਾ ਆ ਦੇਖੋ ਦਰਸ਼ਕੀਰੋ ਇੱਥੇ ਗੱਲ ਸੱਚ ਹੋਣੀ ਹੈ ਇਹ ਨੌਜਵਾਨਾਂ ਕਮਾਲ ਹੋ ਜਾਣੀ ਹੈ ਇੱਕ ਬੰਨੇ ਬਲਕਾਰ ਹੈ ਕਿਉਂਕਿ ਦੋਵੇਂ ਜਿਹੜੇ ਖਿਡਾਰੀ ਕੁਝ ਨੇ ਭਾਰਦੇ ਹੈ ਮੁਕਾਬਲਾ ਸਮਾਪਤ ਕਰ ਲੈ ਉਧਰਲੇ ਬੰਨੇ ਸਾਰੀ ਜ਼ਿੰਦਗੀ ਦਾ ਸਰਕਾਰ ਦਾ ਮਿੱਤਰ ਹੈ ਮੇਰਾ ਵੀਰ ਰਾਜਾਵਾੜਾ ਜਵਾਹਰ ਸਿੰਘ ਵਾਲਾ ਵੱਡੇ ਮਾਨ ਸਨਮਾਨ ਭੇਜਦਾ ਹੈ ਮਾਂ ਬੋਲੀ ਦੇ ਬਲਾਂ ਤੋਂ ਖੁਸ਼ ਹੋ ਕੇ 25 ਤਰੀਕ ਆ ਜਿਹੜੀ ਉਹ ਵਾੜਾ ਜਵਾਹਰ ਸਿੰਘ ਵਾਲੇ ਦੇ ਕਬੱਡੀ ਦੇ ਕੱਪ ਦੀ ਹੈ ਇਸ ਮੈਚ ਦੇ ਵਿੱਚੋਂ ਬਾਬਾ ਹੀਰਾ ਦਾਸ ਕਬੱਡੀ ਵਾਲਾ ਮਾਲੇ ਦੇ ਜਿਹੜੇ ਪੁਆਇੰਟ ਨੇ ਉਹ ਨੇ ਦਰਸ਼ਕੀਰੋ 21 ਰੱਜੀ ਵਾਲੇ ਦੇ ਪੁਆਇੰਟ ਨੇ 11.5 12.5 ਇਸ ਮੈਚ ਵਿੱਚੋਂ ਜਿਹੜੀ ਟੀਮ ਹੈ ਮਾਲੇ ਦੀ ਜੇਤੂ ਫਾਜੀ ਮੇਰਾ ਵੀ ਐਣੀ ਪਿੰਡ ਦਾ ਆ ਜਾਵੇ ਜਲਦੀ ਨਾਲ ਪਾਣੀ ਪਾਣੀ ਦਾ ਕਰ ਦੋ ਜੀ ਗਰਾਊਂਡ ਦੇ ਵਿੱਚ ਸੇਬਰੇ ਵਾਲੇ ਉਹ ਕਰ ਰਹੇ ਨੌਜਵਾਨਾਂ ਇੱਕ ਬੰਨ ਕਾਲੂ ਚਲੇ ਜਾਓ ਕਿਰਪਾ ਕਰਕੇ ਹੋਰਲੇ ਬੰਨੇ 13-14-15 ਦਸੰਬਰ ਜਿਹੜੀ ਕੋਟ ਰੋਡ ਕਲਾਂ ਦੇ ਕਬੱਡੀ ਦੇ ਟੂਰਨਾਮੈਂਟ ਦੀ ਤਰੀਕ ਹੈ ਰਸ਼ਪੀਰੋ ਓਪਨ ਦਾ ਪਹਿਲਾ ਨਾਮ 51 ਤੇ 41 ਹੈ ਬੱਤਲ ਦਾ 15 ਤੇ 12 ਜੀ 55 ਤੇ 45 ਦੇ ਮੈਚ ਹੋਣਗੇ ਦੋ ਪਲੇਅਰ ਜਿਹੜੇ ਓਪਨ ਵਿੱਚ ਬਾਹਰ ਦੇ ਖੇਡਣਗੇ 13-14-15 ਜਿਹੜੀ ਤਰੀਕ ਹੈ ਕੋਟ ਰੋਡ ਦੇ ਕਬੱਡੀ ਟੂਰਨਾਮੈਂਟ ਦੀ ਗਰਮੀਆਂ ਦੇ ਵਿੱਚ ਜੇ ਸਭ ਤੋਂ ਵੱਧ ਕਬੱਡੀ ਦੇ ਮੈਚ ਹੁੰਦੇ ਹੈ ਉਹ ਜੇ ਫਿਰੋਜ਼ਪੁਰ ਦੇ ਵਿੱਚ ਹੁੰਦੇ ਕਾਰਡ ਤੋੜ ਮੈਚ ਜਿਹੜੇ ਰਸ਼ਪੀਰੋ ਆ ਪਿਛਲੇ ਮਹੀਨੇ ਤੋਂ ਸ਼ੁਰੂ ਹੁੰਦੇ ਹੈ ਔਰ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਚਾਰ ਜਾਫੀ ਕਲਾਂ ਦੇ ਸਾਹਮਣੇ ਮੈਂ ਦੇਖਦਾ ਆਪਣੀ ਕੰਨ ਲਾਉਣ ਜਾ ਰਹੇ ਹੈ ਆ ਵੀ ਗੱਭਰੂਆ ਚਾਰ ਮੁੰਡਿਆਂ ਦੀ ਕੀ ਮੈਂ ਸਿਫਤ ਦੱਸਾਂ ਪਹਿਲੇ ਦਾ ਨਾਂ ਅੰਬੂਆਂ ਦਾ ਦੂਜੇ ਦਾ ਨਾਂ ਪਾਣੀ ਪਾਉਣ ਦਾ ਕਰ ਦਿਓ ਜੀ ਇੱਕ ਮਿੰਟ ਪਾਣੀ ਗਰਾਊਂਡ ਦੇ ਵਿੱਚ ਪਾਉਣ ਦਾ ਕਰ ਦਿਓ ਗਰਾਊਂਡ ਕਲੀਅਰ ਕਰ ਦਿੱਤਾ ਜਾਵੇ ਕਾਲੂ ਬਹਿ ਜਾਓ ਯਾਰ ਬਹਿ ਜਾ ਭਰਾ ਮੇਰਾ ਇੱਕ ਬੰਨੇ ਟੀਮ ਲੈਣ ਪਤਾ ਰਾ ਪਰਲੇ ਬੰਨੇ ਚਲੇ ਜਾਓ ਵੀ ਬਹਿ ਜਾਓ ਉਧਰਲੇ ਬੰਨੇ ਜਾ ਕੇ ਪਾਣੀ ਵੀ ਉਧਰਲੀ ਸਾਈਡ ਹੀ ਲੈ ਜਾਓ ਜੀ ਕਿਰਪਾ ਕਰਕੇ
ਉਧਰਲੇ ਬੰਨੇ 19 ਜਿਹੀ ਤਰੀਕ ਹੈ ਕੱਲਾਂ ਦੀ ਧਰਤੀ ਕਹਿੰਦੇ ਵੀ ਸੱਭਿਆਚਾਰਕ ਮੇਲਾ ਕਰਵਾਇਆ ਰਿਹਾ 19 ਦਸੰਬਰ ਨੂੰ ਉੱਥੇ ਕਹਿੰਦੇ ਵੀ ਕੰਮ ਕਰੇ ਵਾਲ ਪੁੱਜ ਰਿਹਾ ਨਾ ਜਾਈ ਮਸਤਾਂ ਦੇ ਦਿਨ ਮਸਤ ਬਣਾ ਦੇਣਗੇ ਬਾ ਔਰ ਮੈਂ ਦੇਖਦਾ ਵੀ ਸੂਫੀ ਕਲਾਕਾਰ ਹੈ ਉਹ ਪੁੱਜ ਰਿਹਾ ਆਡੇ ਮਸਤਾਂ ਦੇ ਵੇੜੀ ਮਸਤ ਬਣਾ ਦੇਣਗੇ ਬੀਬਾ ਸੋਹਣੇ ਹੋਣਗੇ ਤੁਸੀਂ ਔਰ ਉਹ ਵੀਰ ਵਿਸ਼ੇਸ਼ ਤੇ ਪੁੱਜ ਰਿਹਾ ਉਹ ਹੋਰ ਹੀ ਅੱਖਾਂ ਨੇ ਜਿਨ੍ਹਾਂ ਨੂੰ ਤੂੰ ਦਿਸਦਾ ਪਹਿਲੀ ਜਿਹੜੀ ਕਬੱਡੀ ਹੈ ਡਰੋਲੀ ਭਾਈ ਪ੍ਰਦੀ ਲੈ ਵੀ ਮਨਪ੍ਰੀਤ ਅੱਜ ਨੀਨੇ ਦੀ ਮੈਨੂੰ ਥੋੜੀ ਘਾਟ ਰੜਕੂਗੀ ਕਿਉਂਕਿ ਜੇ ਉਹਦਾ ਕਿਤੇ ਫਿਰ ਵੱਧ ਗਿਆਰੇ ਹੋਣੇ ਸੀ ਪਹਿਲੀ ਜਿਹੜੀ ਕਬੱਡੀ ਹੈ ਆ ਗਬਰੂ ਕਹਿੰਦੀ ਕਾਪਣਾ ਬੱਡੂ ਵਾਲੀ ਕਬੱਡੀ ਪਾਉਂਦਾ ਹੋਇਆ ਪਹਿਲੀ ਕਬੱਡੀ ਪੈ ਚੁੱਕੀ ਹੈ ਸੇਲ ਬਰਾ ਪੁੱਜ ਗਈ ਹੈ ਸ਼ੂਸ਼ਕ ਦੀ ਟੀਮ ਦੇ ਨਾਲ ਮੈਚ ਹੋਣਾ ਉਹ ਵੀ ਟੀਮ ਆਪਣੀ ਤਿਆਰੀ ਖਿੱਚਣ 30 ਤੇ 31 ਅਗਸਤ ਗੱਡੀ ਦਾ ਵੱਡਾ ਕੱਪ ਦਸ਼ਮੀਰੋ ਤਾਰਾ ਸ਼ੀਦੀ ਧਰਤੀ ਤੇ ਦੇਖਣਾ ਜਿੱਥੇ ਪੰਜਾਬ ਭਰ ਦੇ ਖਿਡਾਰੀਆਂ ਨੇ ਖੇਡਣਾ ਆ ਗਬਰੂ ਸਾਹਮਣੇ ਮੰਗਲ ਵਾਹ ਗਬਾ ਨਹੀਂ ਰੀਸਾ ਵਾਹ ਗਰੂਆ ਕੌਡੀ ਪਾਉਣ ਦਾ ਕੋਈ ਮੋੜ ਨਾ ਖਾਲੀ ਸਾਹਮਣੇ ਮੈਂ ਦੇਖਣਾ ਕਹਿੰਦੇ ਸਾਰੇ ਮੁੰਡੇ ਖੇਡਣ ਚ ਚੋਟੀ ਦੀ ਖੇਡ ਕਹਿੰਦੇ ਜਾਗ ਤੋਂ ਨਰਾਲੀ ਦੁਨੀਆ ਚ ਛਾ ਗਈ ਯਾਰੋ ਇਹ ਮੁੰਡੇ ਕਾਲੀ ਦੁਨੀਆ ਚ ਛਾ ਗਈ ਯਾਰੋ ਇਹ ਮੁੰਡੇ ਕਾਲੀ ਆ ਦੇਖੋ ਅਗਲੀ ਕੜੀ ਨਾਜਵਨ ਰੂਪਾ ਗੁਲਾਮੀ ਵਾਲੇ ਪਿੰਡਾ ਵੱਡੀ ਪਾ ਹੋਇਆ ਗੋਲੇ ਵਾਲਾ ਤੇ ਗੁਲਾਮੀ ਪਿੰਡਾ ਦੋਹੇ ਰੂਪੇ ਮਸ਼ਹੂਰ ਹੈ ਆ ਸਮੇਂ ਹਲਕਾ ਜਿਹਾ ਅਸਾਂ ਜਿਹਾ ਪਾਟ ਨੌਜਵਾਨ ਆਪਣੀ ਟੀਮ ਦੇ ਹਿੱਸੇ ਜਿਹੜਾ ਚੱਲ ਵੀ ਮਨ ਨੌਜਵਾਨਾਂ ਤੱਕ ਵੱਡੀ ਮੇਲਾ ਮੁਕਸਾ ਛੜਿਆਂ ਟਰੂ ਜਾਣਾ ਆ ਵਿਰਦਿੱਤੇ ਦੀ ਧਰਤੀ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉਧਰ ਬੰਨੇ ਦੇਖਦੇ ਆ ਆ ਗੱਭਰੂ ਕਹਿੰਦੇ ਜਿਨ੍ਹਾਂ ਦੀ ਸਿਫਤ ਮੈਂ ਦੱਸਾਂ ਪਹਿਲਾ ਮੰਗਲ ਸੋਨਾ ਨਾਲ ਅੰਬੂ ਤੇ ਆ ਇਹ ਗੱਭਰੂ ਲੱਖਾ ਸਾਹਮਣੇ ਦੇਖਦੇ ਆ ਕਦੇ ਵੜਦਾ ਖੁੱਚੀ ਲਾਉਂਦਾ ਟਾਪ ਦਾ ਜਫਾ ਕਦੇ ਵੜਦਾ ਖੁੱਚੀ ਲਾਉਂਦਾ ਟਾਪ ਦਾ ਜਫਾ ਇਹ ਹੈ ਥਕਾਲੀ ਅਗਲੀ ਕਬੱਡੀ ਭਾਂਗਰਪਿੰਡ ਦੇ ਕੁਲਦੀਪ ਦੀ ਕਬੱਡੀ ਦੇ ਖੇਡ ਮੈਦਾਨ ਵਿੱਚ ਤੱਕੀਏ ਚੱਲ ਵੀ ਨੌਜਵਾਨ ਪਿਤਾ ਨੇ ਕਬੱਡੀ ਆ ਦਰਜੇ ਦੀ ਖੇਡੀ ਹੈ ਭਾਂਗਰਪਿੰਡ ਪੂਰੀ ਦੁਨੀਆ ਵਿੱਚ ਮਸ਼ਹੂਰ ਕੀਤਾ ਕੈਨੇਡਾ ਦੀ ਧਰਤੀ ਦੇ ਕਬੱਡੀ ਵਧੀ ਆਇਆ ਨੌਜਵਾਨ ਉਧਰਲੇ ਬੰਨੇ ਚਾਰ ਆਫੀ ਮੇਰ ਸਿੰਘ ਵਾਲਿਆਂ ਹਜ਼ਾਰੀ ਫੜਖਾ ਨੌਜਵਾਨਾਂ ਇੱਕੋ ਟੀਮ ਹੀ ਖੇਡੇ ਹੈ ਪੰਜਾਬ ਦੇ ਕਬੱਡੀ ਕੱਪ ਇੱਕ ਬੰਨੇ ਮੇਰ ਸਿੰਘ ਵਾਲਾ ਪਿੰਡਾ ਲਖੇ ਦਾ ਦੂਸਰੇ ਬੰਨੇ ਭਾਂਗਰ ਪਿੰਡ ਦਾ ਆਹ ਸਾਹਮਣੇ ਗੱਲ ਤੇਰੀ ਤੇ ਗਾਨੀ ਬਣ ਕੇ ਟੁੱਟਦੇ ਜਾਂਦੇ ਆ ਚੱਕ ਲੈ ਗਾ ਨੌਜਵਾਨਾਂ ਇਹ ਸੈਡ ਹੋ ਜਾ ਗਿਆ ਅਗਲੀ ਕਬੱਡੀ ਮਨਪ੍ਰੀਤ ਦਾਦਾ ਹੂਰ ਪਿੰਡ ਦਾ ਕਬੱਡੀ ਪਾਉਂਦਾ ਖੇਡ ਮੈਦਾਨ ਵਿੱਚ ਕੁੰਮਲੀ ਮੈਂ ਦੁਨੀਆ ਸਾਰੀ ਔਰ ਸਾਹਮਣੇ ਰੋਟੀ ਮਿਲੀ ਪੰਜਾਬ ਦੇ ਤੰਦੂਰ ਵਰਗੀ ਔਰ ਖੇਡ ਮੈਦਾਨ ਵਿੱਚ ਇੱਕ ਬੰਨੇ ਭੱਜੇ ਜਾਂਦਾ ਪੱਟ ਭਰਨ ਵਾਲਾ ਇਹ ਜਾਫੀ ਮਿਰਵਿਓ ਸਾਹਮਣੇ ਨੌਜਵਾਨ ਗੱਭਰੂ ਸੋਨਾ ਤੇ ਨਾਲ ਗੱਭਰੂ ਮਨਪ੍ਰੀਤ ਦਾ ਮਿਰਵਿਓ ਕਬੱਡੀ ਦੇ ਖੇਡ ਮੈਦਾਨ ਵਿੱਚ ਆਓ ਸਾਧੂ ਵਾਲੀਆ ਪਾ ਕਬੱਡੀ ਭਾਵੇਂ ਗੱਲ ਕਬੱਡੀ ਦੀ ਭਾਵੇਂ ਗੁਰਪ੍ਰੀਤ ਮਨਾਵੇ ਵਾਲੇ ਗੱਲ ਗੀਤਕਾਰੀ ਦੀ ਜਿਦਾ ਗਿੱਲ ਕੈਨੇਡਾ ਵਸਦਾ ਕਈ ਦਿਨ ਹੋ ਗਏ ਹੋਏ ਨਾ ਦਰਸ਼ਨ ਕਿੱਥੇ ਸਟਿਆਰੇ ਨਾ ਤੂੰ ਕਾਲਜ ਨਾ ਤੂੰ ਟੂਸ਼ਣ ਨਾ ਤੂੰ ਚੜੀ ਚਵਾਰੇ ਹਰ ਹਮ ਕੇ ਚੱਕ ਲਿਆ ਹਾਂਡਾ ਤੜਾ ਕਰਕੇ ਜੇਰਾ ਨਹੀਂ ਪ੍ਰਦੀ ਫਿਰਨੀ ਤੇ ਤੀਜਾ ਸੋਹਣੀਏ ਗੜਾ ਆ ਕਬੱਡੀ ਉਸੇ ਪਿੰਡ ਦੇ ਨੌਜਵਾਨ ਦੀ ਹੈ ਗੜ ਨੌਜਵਾਨ ਕਬੱਡੀ ਪਾਹਾਂ ਦੇ ਪਰਦਾ ਹੋਇਆ ਅਗਲੀ ਜਿਹੜੀ ਕਬੱਡੀ ਪਿੰਡਰਾਂ ਦਾ ਕਹਿੰਦੇ ਵੀ ਕੋਈ ਆਖਦਾ ਬੱਡੂ ਵਾਲੀਆ ਪਰ ਜਦੀ ਪਿੰਡੇ ਨੌਜਵਾਨ ਦਾ ਬੱਡੂ ਵਾਲਾ ਲਓ ਸਮਾਂ ਗਗ ਕਕਨਾ ਪਿੰਡਰਾਂ ਦਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਵਿੱਚ ਮਤਲਬ ਗਿੱਟੇ ਦਾ ਬੜਾ ਫਾਕ ਕਹਿੰਦੇ ਦਰਸ਼ਪੀਰੋ ਉਧਰਲੇ ਬੰਨੇ ਦੇਖਦੇ ਵੀ ਟਹਿਣੇ ਪਿੰਡ ਦੇ ਕਾਲੇ ਵਾਂਗੂ ਆ ਗੱਭਰੂ ਕਹਿੰਦੇ ਵੀ ਦੁਨੀਆ ਫੈਨ ਹੈ ਉਧਰਲੇ ਬੰਨੇ ਬਲਦੇਵ ਕਹਿੰਦੇ ਵੀ ਬਰਾ ਸਾਹਿਬ ਤੇ ਪ੍ਰੇਮ ਬਰਾਜ ਕਹਿੰਦੇ ਮੋਟਰਸਾਈਕਲ ਦੇ ਮਈਆਂ ਵਾਲੇ ਦੇ ਕਬੱਡੀ ਕਰਦੇ ਲਓ ਮੁਕਾਬਲਾ ਸਖਤ ਹੈ ਉੱਠ ਵੀ ਨਾ ਜਾਣਾ ਉਧਰ ਬੰਨੇ ਜੱਟਾਂ ਦੇ ਪੁੱਤ ਪਤੰਦਰ ਖੜੇ ਦੀ ਬਣੇ ਸ਼ਕੰਦਰ ਇੱਥੇ ਸਵਾਦ ਆਉਂਦਾ ਦਰਸ਼ਪੀਰੋ ਮੈਚ ਵਧੀਆ ਲੜਦਾ ਜ਼ੋਰਦਾਰ ਤਾੜੀ ਮਾਰੋ ਦਰਸ਼ਪੀਰੋ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਅਗਲੀ ਕਬੱਡੀ ਰੂਪੇ ਦੀ ਰਾਜ ਤੇ ਰੂਪਾ ਯਾਰ ਉਸ ਸਸੇ ਦੇ ਸਰੂਰ ਹੈ ਅੱਜ ਵਾਕਈ ਸਰੂਰ ਆਉਣ ਵਾਲੀ ਗੱਲ ਹੈ ਕਬੱਡੀ ਦੇ ਖੇਡ ਮੈਦਾਨ ਵਿੱਚ ਆ ਗੱਭਰੂ ਰੈਂਪਾ ਕਹਿੰਦੇ ਡੋਲੀ ਭਾਈ ਪਿੰਡ ਦਾ ਮਾਣ ਸਨਮਾਨ ਬੁਲਟ ਮੋਟਰਸਾਈਕਲ ਦਾ ਇਹ ਖਿਡਾਰੀ ਨੂੰ ਵੀ ਮਿਲਿਆ ਹੈ ਅਗਲੀ ਕਬੱਡੀ ਦੇਖਾਂਗੇ ਵੀ ਕਿਸ ਨੌਜਵਾਨ ਪਾਉਣੀ ਹੈ ਉਜਾ ਲੰਮਾ ਕਾਦਾ ਬੜਾ ਸਾਫ ਤੇ ਸਿਆਣਾ ਖਿਡਾਰੀ ਹੈ ਅਗਲੀ ਕਬੱਡੀ ਮਮਨਦੀਪ ਪਾਉਂਦਾ ਹੋਇਆ ਤਿੰਨ ਖਿਡਾਰੀ ਕੌਡੀਆਂ ਪਾਉਂਦੇ ਹੈ ਭਾਵੇਂ ਗੱਲ ਨੀਨੇ ਦੀ ਭਾਵੇਂ ਗੱਲ ਗਗਰ ਦੀ ਭਾਵੇਂ ਇਸ ਖਿਡਾਰੀ ਦੀ ਉਧਰਲੇ ਬੰਨੇ ਪੰਗਾ ਮੰਗਲ ਨਾਲ ਮੰਗਲ ਅਲੀ ਦੇਵ ਸਿੰਘ ਪ੍ਰਧਾਨ ਦਾ ਪੋਤਾ ਵਾ ਨੌਜਵਾਨਾਂ ਜਿਨ੍ਹਾਂ ਨੇ ਬਦਾਮ ਖਾਦੇ ਮੰਗਲਾ ਉਹਨਾਂ ਨੇ ਹੀ ਗੁਈਆਂ ਦਵਾਉਣੀਆਂ ਕਹਿੰਦੇ ਨੇ ਸਿਆਣੇ ਗੱਲ ਸੱਚੀਆਂ ਖਾਦੀਆਂ ਖੁਰਾਕਾਂ ਕੰਮ ਆਉਣੀਆਂ ਹਜੇ ਤੱਕ ਮੁੰਡੇ ਦੀ ਗੱਲ ਪੰਜਾਬ ਹੈ ਦੱਸੋ ਅਗਲੇ ਸਾਲ ਜੇ ਕਿਤੇ ਕੈਨੇਡਾ ਜਾਂ ਇੰਗਲੈਂਡ ਖੇਡਿਆ ਫਿਰ ਚਰਚੇ ਪੇ ਵੱਡ ਵਿੱਚ ਹੋਣਗੇ ਇਸ ਜਾਫੀ ਦੇ ਉਧਰਲੇ ਬੰਨੇ ਭਗਰ ਦਾ ਕੁਲਦੀਪ ਬੜਾ ਸੋਹਣਾ ਤੇ ਸੁਨੱਖਾ ਖਿਡਾਰੂ ਹੈ ਆ ਵੀ ਗਬਰੂਆ ਲੈ ਵੀ ਸੁਖਿਆ ਨੌਜਵਾਨਾਂ ਟੇਕ ਧਰਤੀ ਮਾਰ ਮੱਥਾ ਤੇ ਪਲੀ ਸਾਈਡ ਚਲਾ ਜਾ ਗਬਰੂਆ ਉਧਰਲੇ ਬੰਨੇ ਗੁਰੀ ਜੀ ਛੇਵੇਂ ਕੋਣ ਟਰਾਂਸਪੋਰਟ ਵਾਲੇ ਜਿਹੜੇ ਜਿਨ੍ਹਾਂ ਨੇ ਬੁਲਟ ਮੋਟਰਸਾਈਕਲ ਦਿੱਤਾ ਇਹ ਜਾਫੀ ਨੂੰ ਦਸ਼ਮੀਰੋ ਆਪਾਂ ਉਹਨਾਂ ਵੀ ਧੰਨਵਾਦ ਕਰਾਂਗੇ ਅਗਲੀਆਂ ਟੀਮਾਂ ਜਿਹੜੀਆਂ ਕਬੱਡੀ ਦੇ ਖੇਡ ਮੈਦਾਨ ਵਿੱਚ ਲੈ ਵੀ ਮੰਗਲਾ ਸਵਾਦ ਆਉਣੇ ਨੌਜਵਾਨਾਂ ਉਧਰਲੇ ਬੰਨੇ ਦੇਖਾਂਗੇ ਨਹੀਂ ਰੀਸਾ ਕੁੰਡੀਆਂ ਦੇ ਸਿੰਘ ਸਕੇ ਕੋਈ ਨਿਤੜੇ ਮੇ ਖਾਣੀ ਕੁੰਡੀਆਂ ਦੇ ਕੁੰਡੀਆਂ ਦੇ ਚਾਕਾ ਆਏ ਆ ਦੇਖੋ ਦਰਸ਼ਪੀਰੋ ਆਸ਼ੇ ਮੰਗਟਾਲੀ ਵੱਡੀ ਵਾਲੀ ਗੱਲ ਹੋ ਪਈ ਹੈ ਇੱਕ ਬੰਨੇ
ਸਾਹਿਬਾਂ ਨੇ ਮਨਪ੍ਰੀਤ ਦਾ ਲੱਗੀ ਹੋਈ ਜਾਨ ਹੈ ਵਾਹ ਗੱਬਰੂਆ ਖੇਡ ਮੈਦਾਨ ਦੇ ਵਿੱਚ ਮੈਨੂੰ ਗਰਮੀ ਨਾ ਹੋ ਗਿਆ ਬੁਖਾਰ ਬੇਬੂ ਮੈਂ ਨਾ ਬਚਦੀ ਆ ਗੱਲ ਹੋ ਗਈ ਹੈ ਤੂੰ ਕਾੜਾ ਜਿਹਾ ਲਾਰ ਕਬੱਡੀ ਦੇ ਖੇਡ ਮੈਦਾਨ ਵਿੱਚ ਉਧਰਲੇ ਬੰਨੇ ਨੇ ਪਟੋਲੀ ਭਾਜਦਾ ਕਹਿੰਦਾ ਵੀ ਰਾਬਰ ਦੀ ਬਾਜੀ ਮੈਂ ਮੰਨੀ ਹੈ ਕਬੱਡੀ ਦੇ ਖੇਡ ਮੈਦਾਨ ਵਿੱਚ ਪੁਆਇੰਟ ਗਗਨ ਦਾ ਇਹ ਮੁੰਡੇ ਲਈ ਵੀ ਤਾੜੀ ਮਾਰੋ ਇਸੇ ਪਿੰਡ ਦਾ ਨਾਂ ਕਬੱਡੀ ਵਿੱਚ ਉੱਚਾ ਕੀਤਾ ਹੈ ਇਹ ਨੌਜਵਾਨ ਨੇ ਦਿੱਲੀ ਬੜੀ ਦੂਰ ਹੈ ਉਧਰਲੇ ਬੰਨੇ ਦੇਖਦੇ ਨੀ ਦਿੱਲੀ ਦੂਰ ਕਰ ਦਿੱਤੀ ਹੈ
ਲਓ ਸਾਹਮਣੇ ਕਬੱਡੀ ਦੇ ਖੇਡ ਮੈਦਾਨ ਵਿੱਚ ਦੇਖੀਏ ਗੁਲਾਲ ਹੈ ਨੌਜਵਾਨ ਉਧਰਲੇ ਬੰਨੇ ਇੱਕ ਵਾਸਿਆ ਵੀ ਉਧਰਲੇ ਬੰਨੇ ਬਿੰਦਰ ਸਿੱਧੂ ਮਰੀਲਾ ਵਾਲਾ ਆ ਕਹਿੰਦੇ ਵੀ ਫੋਨ ਦੇ ਉੱਪਰ ਫਤਿਹ ਸਾਂਝ ਕਰਨੀ ਚਾਹੁੰਦਾ ਉਸ ਵੀਰ ਦਾ ਵੀ ਆਪਾਂ ਧੰਨਵਾਦ ਕਰਾਂਗੇ ਸੇਲ ਬੜਾ ਪਿੰਡ ਕਹਿੰਦੇ ਵੀ ਪੂਰੀ ਦੁਨੀਆ ਵਿੱਚ ਪੰਜਾਬ ਦਾ ਵੀ ਨੰਬਰ ਵਾਂਗ ਮਸ਼ਹੂਰ ਕੀਤਾ 365 ਕਬੱਡੀ ਡਾਟ ਕਮ ਨੇ ਉਧਰਲੇ ਬੰਨੇ ਕਹਿੰਦੇ ਵੀ ਮੰਡੀਲਾ ਕਬੱਡੀ WW ਉਹਦੇ ਵੀ ਆਪਾਂ ਆਨੰਦ ਚੱਕਣੇ ਆ ਬਿੰਦਰ ਸਿੱਧੂ ਮਰੀਲਾ ਵਾਲਾ ਆ ਸਾਡੇ ਖਿਡਾਰੀਆਂ ਨੂੰ ਮੋਟਰਸਾਈਕਲ ਤੇ ਮਾਣ ਸਨਮਾਨ ਦਿੰਦਾ ਕਾਰ ਇੱਕ ਬੰਨੇ ਚਮਕੌਰ ਸਿੰਘ ਦੀ ਪਾਈ ਹੋਈ ਕੀ ਹੈ ਚੱਲ ਵੀ ਨੌਜਵਾਨਾਂ ਕੀ ਭੁੰਦਰ ਦਾ ਉਹ ਵੀ ਵੀਰ ਵਿਸ਼ੇ ਤਾਂ ਤੇ ਪੁਜਿਆ ਲਹਿੰਦੀ ਗੱਲੀ ਉੱਪਰ ਖੜਾ ਕੀ ਭੁੰਦਰ ਦਾ ਉਧਰਲੇ ਬੰਨੇ ਸਰਦਾਰ ਬਿੰਦ ਸਿੰਘ ਜੀ ਸਿੱਧੂ ਮਨੀਲਾ ਆਖਦਾ ਵੀ ਮਨੀਲਾ ਕਬੱਡੀ .com ਉਹ ਵੀ ਪੂਰੀ ਦੁਨੀਆ ਵਿੱਚ ਮਸ਼ਹੂਰ ਹੋ ਜਾਣੀ ਹੈ ਕਿਉਂਕਿ ਸਾਡੇ ਵੀਰਾਂ ਦੀ ਨਵੀਂ ਵੈਬਸਾਈਟ ਹੈ ਨਵੀਆਂ ਨਵੀਆਂ ਤਕਨੀਕਾਂ ਦੇ ਨਾਲ ਸਾਡਾ ਵੀਰ ਕਬੱਡੀ ਦਾ ਮਹਾਨ ਪ੍ਰਮੋਟਰ ਬਿੰਦਰ ਸਿੱਧੂ ਮਨੀਲਾ ਉਸ ਵੀਰ ਦਾ ਧੰਨਵਾਦ ਕਰਾਂਗੇ ਉਹ ਵੀ ਸ਼ਾਬਾਸ਼ ਆ ਸਾਧੂ ਵਾਲੇ ਪਿੰਡ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਦੀ ਨਵੀਂ ਤਿਆਰ ਕੀਤੀ ਵੈਬਸਾਈਟ ਮਨੀਲਾ ਕਬੱਡੀ .com ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਚੱਲ ਵੀ ਨੌਜਵਾਨਾਂ ਪਾ ਕਬੱਡੀ ਚੱਲ ਵੀ ਸਾਧੋਗੇ ਪਿੰਡ ਵਾਲਿਆ ਪਾ ਕਬੱਡੀ ਲਾ ਸਾਹਮਣੇ ਸਾਧੋਗੇ ਦੇ ਕਾਲੂ ਦੀ ਜਿਹੜੀ ਕਬੱਡੀ ਹੈ ਕਬੱਡੀ ਦੇ ਖੇਡ ਮੈਦਾਨ ਵਿੱਚ ਉਧਰਲੇ ਬੰਨੇ ਸ਼ੂਸ਼ਕ ਦਾ ਰਾਜੂ ਤੇ ਸੁਖਾ ਨਾਲ ਸ਼ੀਰਾ ਮੇਰੇ ਵੀਰੋ ਕਹਿੰਦੇ ਵੀ ਸ਼ਵਿੰਦਰ ਸਿੰਘ ਜੀ ਕਾਕੂ ਤੇ ਗੁਰਪ੍ਰੀਤ ਮਨਾਵਾਂਗੀ ਉਧਰਲੇ ਬੰਨੇ ਜਿਨ੍ਹਾਂ ਨੇ ਆ ਜਾ ਫਿਰ ਬੁਲਟ ਦਿੱਤਾ ਤਸਵੀਰੋ ਉਧਰਲੇ ਬੰਨੇ ਕਬੱਡੀ ਦੇ ਖੇਡ ਮੈਦਾਨ ਵਿੱਚ ਇੱਕ ਬੰਨੇ ਸੁਖਾ ਦੂਸਰੇ ਬੰਨੇ ਕਾਲੂ ਮੁਕਾਬਲਾ ਸਖਤ ਹੈ ਹੰਦੇ ਦੇ ਵਿਚਕਾਰ ਹੋਈ ਵੀ ਟੱਕਰ ਉਧਰਲੇ ਬੰਨੇ ਹਰਜੀਤ ਜਿਹੜਾ ਕੇਵਲ ਕੈਲੀ ਜੀ ਦੇ ਨਾਲ ਸਾਡੇ ਸਾਡੇ ਗੁਰਸੇਵਕ ਜੀ ਉਹ ਵੀ ਵੀਰੇ ਵਿਦੇਸ਼ਾਂ ਵਿੱਚ ਬੈਠੇ ਅੱਜ ਆਨੰਦ ਮਾਣਦੇ ਇਸ ਕਬੱਡੀ ਦਾ ਅਸੀਂ ਧੰਨਵਾਦ ਕਰਦੇ ਅਗਲਾ ਜਿਹੜਾ ਮੈਚ ਟੀਮਾਂ ਪਹੁੰਚ ਚੁੱਕੀਆਂ ਗਰਾਊਂਡ ਦੇ ਵੱਲ ਅਸੀਂ ਧੰਨਵਾਦ ਕਰਦੇ ਹਾਂ ਵੀ ਭਾਂਗਰ ਪਿੰਡ ਦੇ ਝੰਡੇ ਆਣਾ ਟੀਮਾਂ ਜਗਤਾਰ ਸਿੰਘ ਦੀ ਪਰਲੇ ਬਣੇ ਬਹਿ ਜਾਓ ਨਾਲ ਨੂੰ ਲਾਓ ਕਹਿੰਦੇ ਵੀ ਨਾਚ ਕਾਰੇ ਦੀ ਪਾਈ ਹੋਈ ਕਬੱਡੀ ਹਿੰਮਤ ਦੇ ਜੰਬੋ ਜੱਟ ਵਾਲਾ ਲੱਗਦਾ ਨੌਜਵਾਨ ਜਦੋਂ ਕੋਈ ਪਾਉਣਾ ਉਧਰਲੇ ਬੰਨੇ ਸ਼ੂਸ਼ਕ ਦੇ ਸੁੱਖੇ ਨਾਲ ਫੇਰ ਮੁਕਾਬਲਾ ਕਬੱਡੀ ਦੇ ਖੇਡ ਮੈਦਾਨ ਚ ਫਰੈਦ ਵੈਲੀ ਕਬੱਡੀ ਦੀ ਤਰਫੋਂ ਕਿੱਡਾ ਕਬੱਡੀ ਖੇਡੀ ਹੈ ਨੌਜਵਾਨ ਨੇ ਖਿਡਾਰੀ ਵੀਰੋ ਚੋਲਾ ਸਾਹਿਬ ਪਿੰਡ ਭਾਵੇਂ ਗੁਰੂਆਂ ਦੀ ਚਰਸ਼ੋ ਧਰਤੀ ਹੈ
पर कबड्डी बड़ा दर्जा पाया तो यह खिडारी ने पाया क्योंकि टीम चोला साहब दिया दो तीन है दुनिया मान कर रही है उस कबड्डी दुनिया की सियानी कबड्डी खेलता अजकल कहते भी खिडारी भी चर्चे कर रहे हैं भी सुखमन की कबड्डी जग तो आ रही है खेडता कबड्डी की कबड्डी न यारी है जिथे कहते भी सब तो वो जे मैच मैनू लगता भी फरंदी प्रिया भी आ गया यह भी आ गया नौजवान हुण कहते भी माझे च पूरी डांगा फटियां जो शो मैच खेलते हैं लख लख रुपये के मान सम्मान मिले हैं एक मैच दे उधरले ने कबड्डी के खेल मैदान आ मुंडा बड़ा भाई पैंदा कूछ-कूछ पिंड वाले देखते भी गुरलाल मानले पिंड नहीं रिसा कोनी दूसरे बन्ने आ गबरू सेल वाली टीम लई खेलदा उधरले बन्ने चोल साहब दे सुखमन दा स्वागत कीता जांदा कबड्डी दे खेड मैदान च प्यार दा लुत्फ लैणी दुनिया इक बन्ने कोनी उत्तर ते कौन बैठा है ओना वजाई वीरे जिन्नी दी जरूरत है बलदेव सिंह कृपा करके एक बारी मारिया को हुट बास सरदार जो चोला साहब दे सुखमन दा मान हो रहा है समुची टूरनामेंट कमेटी अज वे माण वाली गल है निके जी सदे से साडा जिंदगी का सत्कार जो मित्र पुजे है आप धन्यवाद करते हैं लता भलवान जी चोला साहब जिन्हों का मैं नहीं देन दे सकता क्योंकि 2006 का साल माझे की धरती से पहली बार सदा दिता चोला साहब की धरती जे दर्शक इस एरिए टूरनामेंट होंगे है चोला साहब उन्हें शो मैच होंगे 100 के करीब जो शो मैच आज चोला साहब की धरती से आए साल करवाया जाता साढ़े सरदार सुखदेव सिंह जी सरपंच नाल सारे जगविंदर सिंह प्रधान साहब वो सम्मान करनगे चोला साहब सुखमन का अगला जिहड़ा मैच है कबड्डी का वह भी टीम जिहड़ियां तैयारी विच पुज्जियां भांगर ते नाल असी गिनती करांगे झंडेना वो टीम अपनी तारी खिंचण आई रौनक दर्शवीरों लगन गईआं रन्ना शहीदी धरती 30 अगस्त नूं 52 ते 41 हज़ार रुपये की जंग होवेगी वाश मशीन दित्तियां जाणगीआं 25 तरीक राजा सदे दे रहे हैं चार प्लेवार देखने उत्थे ते चार ही तरशीद खेडणगे लाल सामने कालू साहब की धरती का चल भी नौजवान 2100 रुपये एक विशेष लखी साधु जी उन्होंने वालों ये मान सम्मान दिए जा रहे हैं सुखमन चोला सदे मान कर रहा है कलम सिंह जी की तो बापू कपूर सिंह ते कहंदे भी माता सुखजीत हर दुनिया के नक्शे से वड्डा नाम है कबड्डी जगत जिस कबड्डी के हीरो का कबड्डी के सुपरस्टार का समुची टूरनामेंट कमेटी मान सम्मान दी हुई चल भी सिर भरे पिंड वाले कहंदे भी जिहड़ा बरनाला भी मान कर रहा उस बन्ने कबड्डी के खेड मान विच सुखा शूशक की धरती डकदी कोशिश करदा एक क्वांटल 3.5 किलो की भारत की गल है उधरले बन्ने कारा जंबो जड़दा भुलेखा पैंदा जदों मुंडा कबड्डी खेडदा जंबो जड़दा भुलेखा पैंदा झंडेणा की टीम पहुंची ग्राउंड झंडेणा पहुंचा गोवीर भांगर भांगरां की टीम आओ कहिंदे आ आए गुरु दर्शवीरों की भूंदड़ का वाह नौजवान सामने देखते हैं तो उधर ने अलकड़ पैंद भूंदड़ सामने कड़ी के खेल मैदान यार अनमोले कहते भी पिंक जट ने भूंद मशहूर करती देखते भी कबड्डी के खेल मैदान बहुत तगड़ी कोशिश की भूंदड़ का वाह गुरु का खेल मैदान बहुत ही तगड़ा कहते भी बड़ी जीतदार लगा जफा अगलिया टीम जड़िया कबड्डी के खेल मैदान भांगर पुजे जल्दी ना ग्राउंड मैं कि मंडी पाली वाला वह भी वीर ग्राउंड वाल आ जाए मनदीप कालिए अगलिया टीम तैयारी फड़ लो मेरे वीर कुछ समय इस मैच का बाकी है एंदगढ़ ते घोलिया जी एंदगढ़ घोलिया कह रहे हैं जी लंडे दे बाबा महाराज शाह पहला आउण जी चोला साहब ते बघेला जिथे कहते भी सुखमन चोला साहब की धरती का पूजा आज आ नौजवान सी जी ने आनंदपुर साहब की चैंपियनशिप जीती लोगों ने कहते चल सुखमन चोला साहब न बहुत कट्टी अमरीक गुद्दे होना ने श्री रश्मी मुर्गा जिथे राजवीर सोता होना ने बड़ा मार दिता सुखमन चोला साहब का कहते भी उत्तम धावी रहना दूसरे नंबर का जिथे जलाल जलाल गुरलाल नौजवान उत्तम धावी पाल लाल पुरगा नैनो गए
ਪੰਜਾਬ ਨੌਜਵਾਨ ਦਾ ਵਿਸ਼ੇਸ਼ ਮਾਣ ਸਨਮਾਨ ਕੀਤਾ ਗਿਆ ਸੁਖਮਣ ਚੋਹਲਾ ਸਾਹਿਬ ਦੀ ਧਰਤੀ ਦਾ ਕਹਿੰਦੇ ਇੰਗਲੈਂਡ ਖੇਡਦਾ ਹੈ ਨੌਜਵਾਨ ਕੈਨੇਡਾ ਵੀ ਬੱਲੇ ਬੱਲੇ ਕਰਵਾਇਆ ਤੇ ਨਾਲ ਲੱਖਾ ਭਲਵਾਨ ਚੋਹਲੇ ਸਾਹਿਬ ਵਾਲਾ ਕੋਚ ਉਹ ਵੀ ਵਿਸ਼ੇਸ਼ ਤੇ ਪੁੱਜਾ ਕਿੰਦਰ ਸਿੰਘ ਟੀਟੂ ਦਾ ਪੁੱਤਰ ਅੱਜ ਕਹਿੰਦੇ ਦੁਨੀਆਂ ਦੇ ਨਕਸ਼ੇ ਤੇ ਛਾਇਆ ਹੋਇਆ ਜਿੱਥੇ ਗੱਲ ਹੁੰਦੀ ਆ ਚੋਹਲਾ ਸਾਹਿਬ ਦੇ ਬਾਜੂ ਹੋਣ ਦੀ ਗੱਲ ਹੁੰਦੀ ਆ ਹੀਰੇ ਹੋਣ ਦੀ ਗੱਲ ਹੁੰਦੀ ਆ ਅਸੇ ਵਾਗੇ ਮਹਾਨ ਖੜਿਆ ਜਿੱਥੇ ਨਾ ਕਰਦਾ ਫਰੰਦੀ ਵਰਗੇ ਗੋਪੀ ਦਾ ਉਹ ਵੀ ਨੌਜਵਾਨ ਪੰਜਾਬ ਪਾਤਾ ਜੋ ਪੰਜਾਬ ਦੇ ਖੇਡ ਮਿਲ ਕੇ ਖੇਡੇਗਾ ਤੇ ਗੱਲ ਵੱਖਰੀ ਜੀ ਹੋਏਗੀ ਅਗਲਾ ਮੈਚ ਖੇਡ ਮੈਦਾਨ ਚ ਬਹੁਤ ਹੀ ਸ਼ਾਨਦਾਰ ਖੇਡ ਜਾਣਾ ਭਾਂਗਰ ਤੇ ਝੰਡੇਣਾ ਦੋਵੇਂ ਟੀਮਾਂ ਖੇਡ ਮੈਦਾਨ ਚ ਪੁੱਜੀਆਂ ਹੋਈਆਂ ਰੈਡੀ ਹੁਣ ਨੋ ਬਲਜੀਤ ਸਿੰਘ ਗੋਡੀ ਪਰ ਹੋਇਆ ਮੱਖ ਡੀਬੀ ਚੜਿਕਦੀ ਕਹਿੰਦੇ ਵੀ ਅੱਖ ਦਾ ਪਾਚਾ ਹੀਰਾ ਬਲਜੀਤ ਸਿੰਘ ਤੁਸੀਂ ਪਿੰਡ ਦਾ ਆਪ ਟੀਮ ਦੇ ਹਿੱਸੇ ਵਿੱਚ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਖੇਡ ਮੈਦਾਨ ਵਿੱਚ ਸਿਲਵਰ ਪਿੰਡ ਚਮਕੌਰ ਸਿੰਘ ਨਵਾਂ ਆ ਨੌਜਵਾਨ ਦਾ ਕਿ ਕੋਈ ਖੁੱਲੇ ਫੇਸਬੁੱਕ ਕੋਈ ਖੁੱਲੇ ਸਕਾਈ ਕਬੱਡੀ ਪ੍ਰਿੰਗਾ ਤੇ ਪਹਿਚਾਣੀ ਕਹਿੰਦਾ ਗਗਨ ਨੂੰ ਹੈਪੀ ਵਿਦੇਸ਼ਾਂ ਦੇ ਵਿੱਚ ਲੈ ਲੋ ਕੀ ਕੌਡੀ ਦੇ ਨਜ਼ਾਰੇ ਐਵੇਂ ਨਹੀਂ ਗਗਨ ਤੇ ਹੈਪੀ ਨਹੀਂ ਦਿੰਦੇ ਸ਼ਾਬਾਸ਼ ਸਾਰੇ ਜਿੱਥੇ ਕਬੱਡੀ 365.com ਦੀ ਗੱਲ ਹੁੰਦੀ ਆ ਉੱਥੇ ਕਹਿੰਦੇ ਪਿਆਲ ਲਾਬਨ.com ਵਾਲੇ ਵੀਰਾਂ ਦਾ ਨਾਮ ਚੱਲਦਾ ਇੱਕ ਵੈਬਸਾਈਟ ਬਣੀ ਹੋਈ ਆ ਲਓ ਖੇਡ ਮੈਦਾਨ ਵਿੱਚ ਛਿੱਕ ਪਿੰਡ ਦਾ ਨੌਜਵਾਨ ਅਗਲੀ ਰੇਡ ਪਾਉਂਦਾ ਹੋਇਆ ਲਓ ਉਧਰ ਕਿਹੜੇ ਨੌਜਵਾਨ ਨੇ ਕਬੱਡੀ ਪਾਇਆ ਦੂਸਰੇ ਪਾਸੇ ਕੀ ਸੋ ਪਿੰਡ ਕਹਿੰਦੇ ਮੱਖਣ ਦਾ ਪਿੰਡ ਬਲਜੀਤ ਦਾ ਪਿੰਡ ਨੀਲੇ ਦਾ ਪਿੰਡ ਆ ਕਾਲੂ ਨੌਜਵਾਨ ਅਗਲੇ ਰੇਡ ਪਾਉਂਦਾ ਹੋਇਆ ਇੱਕ ਰਸੂਲ ਵਰਗਾ ਇੱਕ ਆ ਨੌਜਵਾਨ ਮਸਤੌਲ ਆ ਕੇ ਜਮਾਏ ਪਕਾਰਦਾ ਗੁੰਦਮਾ ਸਰੀਰ ਦਾ ਵੀ ਤੇਜ ਫਤਾਰਦਾ ਪਿੰਡੇ ਰਸੂਲਪੁਰ ਗਲ ਵਿੱਚ ਗਾਨੀ ਆ ਕਾਲੂ ਦੀ ਤਾਂ ਚੋਦਾ ਦੁਨੀਆਂ ਦੀਵਾਨੀ ਆ ਆ ਸਿੱਧੂ ਪਿੰਡ ਦਾ ਨੌਜਵਾਨ ਲੱਖੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੁੜਾ ਹੋਇਆ ਚੱਲ ਸ਼ਕੀਨਾ ਪਾਕ ਖੇਡ ਮੈਦਾਨ ਵਿੱਚ ਕਹਿੰਦੇ ਵੀ ਜਿਹੜਾ ਜੁਰਫ ਦਾ ਕਬੱਡੀ ਕੱਪ ਖੇਡ ਗਏ ਸਿੱਧੂ ਪਿੰਡ ਦਾ ਮੱਖਣ ਆਵੇਗਾ ਬੱਲੇ ਬੱਲੇ ਕਰਵਾਵੇਗਾ ਫਿਰ ਵੱਖਰਾ ਅੰਗਾਜ਼ ਹੋਵੇਗਾ ਪੰਜਾਬ ਦੇ ਕੱਡੀ ਕੱਪਾਂ ਦਾ ਹੈਲੋ ਜਿਹੜੇ ਜਾਂ ਤੋਂ ਅੰਦਰ ਬੈਠੇ ਵੀਰ ਹੱਥ ਤੇ ਬੇਨਤੀ ਆ ਜਾਂ ਦੇ ਬਾਹਰ ਹੋ ਜਾਣ ਮੇਰੇ ਵੀਰ ਨਾਲ ਕੋਈ ਵੀ ਖਿਡਾਰੀ ਰੈਫਰੀ ਨਾਲ ਕਹੇ ਤੂੰ ਨਾ ਕਰੇ ਰੈਫਰੀ ਦਾ ਫੈਸਲਾ ਮੱਲੇ ਜਾਣਾ ਸੁਖਵੀਰ ਪ੍ਰਬੰਧਕ ਕਮੇਟੀ ਪੂਰੀ ਆ ਅਪੀਲ ਕਰੋ ਵੀਰ ਪੁਆਇੰਟ ਤੁਹਾਡੇ ਹੱਕ ਚ ਹੋਵੇਗਾ ਮਿਲੇਗਾ ਪ੍ਰਬੰਧਕ ਕਮੇਟੀ ਫੈਸਲਾ ਕਰੇਗੀ ਸੁਖਦੇਵ ਸਿੰਘ ਜਸਰ ਸਿੰਘ ਤੁਸੀਂ ਫੈਸਲਾ ਕਰਨ ਕੋਈ ਵੀ ਖਿਡਾਰੀ ਰੈਫਰੀ ਗੱਲ ਨਾ ਪਵੇ ਖਿਡਾਰੀ ਵੀਰ ਵੀ ਸਤਿਕਾਰ ਬਸ ਸਾਰੇ ਸੱਜਣ ਕਿਉਂਕਿ ਬਾਬਾ ਸ਼ਾਕਰਪੁਰੀ ਦਾ ਮੇਲਾ ਕਿਸੇ ਨੇ ਕਿੰਦੂ ਪ੍ਰਤੂ ਨਹੀਂ ਕਰਨੀ ਰੈਫਰੀ ਰੱਬ ਦਾ ਨਹੀਂ ਰੂਹ ਦਾ ਜੇ ਗਲਤੀ ਹੋ ਜਾਏ ਤਾਂ ਖਿਡਾਰੀ ਘੂਰ ਦਿੰਦਾ ਖੇਡ ਮੈਦਾਨ ਚ ਪੁੱਜਣ ਵਾਲਾ ਆਪਣੀ ਲਗੇ ਪੁੱਜੇ ਖੇਡ ਮੈਦਾਨ ਵਿੱਚ
सुखमन चोला साहब के नौजवान के हल्की सट लगी है, वादा करके जानता कि अगले खेड मेलवे च खेडेगा। एक बार जोर दरदार सुखमन से अगली बार आनंद माणगे सुखमन साहब से चोला साहब की धरती का विशेष तौर पूजा और कबड्डिया तकांगे नाल कुलविंदर सिंह टीटू वो भी पूजे हो रहे हैं। बहुत ही सत्कारयोग लखा भलवान जी उन्हों का भी धन्यवाद। चोला साहब के नाल महेश चोड़ी क्लब बघेला दोवें टीमां खेड मैदान में पुजन। खिडारी भी नोट कर किसी ने भी रेफरी कैद प्रांत नहीं करनी। साढ़े बहुत ही सत्कार योग जिन्होंने कबड्डी ओपन का पहला नाम देना सरदार गुरसेख सिंह जी संत सरदार करतार सिंह जी यूएस वाले उन्होंने परिवार वालों पहला प्राइज दिया जाना। दूजा प्राइज गुरबिंदर सिंह बडीला उनका पुत्र सरबण सिंह के पुत्र गुरबिंदर सिंह जी बडीला वाले उन्होंने वालों दूसरा प्राइज दिता जाना। पाल तलवंडी भाई यूएस वाले हरजीत सिंह जी कनेडा महेंद्र सिंह नारवे वाले रणधीर तीरा शर्मा नाल काकू मनाते राजा ड्रोली भाई सारे सत्कार सज्जन ने सारे वीर धनवाद जिन्होंने इस महाकुंभ में योगदान पाया सारे सत्कार योग ने। इधर कहते भी खेड मैदान में के कुंडियां ने सिंह फस गए अज नित्र वड़ेवे खाणी खेडा उत्ते डेरा जट दा गल दा झूठ ना जाए। बहुत कहते भी दूसरे पास राजू छूछ पिंड जफा नहीं लग गया नौजवान कहते इंग्लैंड तगड़ा खेडिया चमकौर सिंह वाला एक पॉइंट का वाधा करता होया अगली रेड नौजवान वध के पाता हुआ छूछ पिंड का दूसरे पास चार जाफिया लौन रखेगा कौन रखेगा गल समय की होगी। एक पास भीरी पंप ते नाल लगत अली बिल्ले का फैसला पॉइंट लीडर के हिस्से जुड़ता होया तो रेफरी भी हो जान मेरे वीर लो अगली रेड नौजवान सहदो के पिंड का काला कबड्डी पाता होया खेड मैदान लो चार जाफी ने दूसरे पास नौजवान ने राज कहते आ भी दुनिया का सटार जाफी पर जफा नहीं ला सकता नौजवान त्याई फड़ बलजीत सिंह नौजवान अंबी ठूर अमना इंटरनेशनल क्लब मोगे का शानदार धावी नौजवान मकडीवी की अख का पड़ा हीरा बलजीत शूज पिंड का अगली रेड पता हुआ लो घुट कलेजे लाता नौजवान इन्हें डाटे जुट कि मैं फुदी जिंद जान पंजाबी शेर ने गलों गिदड़ शेर बनते हिस्से जुड़ता होया कहते छूछ पिंड का सुपा नौजवान ला सोना जफा बल्ले करवा होया ਗੁਰਪ੍ਰੀਤ ਸਿੰਘ ਜੀ ਮਨਾਲ ਵਾਲੇ ਵਿਸ਼ੇ ਤੌਰ ਪੁੱਜੇ ਹੋਏ ਨੇ ਐਵੇਂ ਨਹੀਂ ਮਾਣ ਕਰਦੇ ਕਹਿੰਦੇ ਬੋਲਟ ਮੁਸਾਂ ਦਿੱਤਾ ਕਹਿੰਦੇ ਸੁੱਕੇ ਛੂਛ ਗਨੂ ਅਗਲੀ ਰੇਡ ਨੌਜਵਾਨ ਕਿ ਸੋਹਣਾ ਜਾਫੀ ਮਾਲੇ ਪਿੰਡ ਦਾ ਕੋਨੀ ਕਹਿੰਦਾ ਸੋਹਣਾ ਜਾਫੀ ਮਾਲੇ ਪਿੰਡ ਦਾ ਬੋਨੀ ਸੋਹਣੀ ਰੇਡ ਪਾਉਂਦਾ ਕਹਿੰਦੇ ਛੂਛ ਕਿਦਾ ਕੋਨੀ ਬਾਹਰ ਨੌਜਵਾਨ ਰੇਡ ਬਾਸ ਪਰਤਾ ਹੋਇਆ ਖੇਡ ਮੈਦਾਨ ਵਿੱਚ ਦੋ ਦੋ ਰੁਪਏ ਦਾ ਬੜਾ ਮਾਣ ਸਮਾਨ ਤਨ ਤਨ ਬਾਬਾ ਸ਼ਾਂਕਰਾ ਪੁਲਿਸ ਸਪੋਰਟਸ ਕਲੱਬ ਦੀ ਤਰਫੋਂ ਦੋ ਵਹੀ ਟੀਮਾਂ ਦੇ ਲਈ ਅਗਲੀ ਰੇਡ ਨੌਜਵਾਨ ਆਲਾ ਪਾਉਂਦਾ ਹੋਇਆ ਖੇਡ ਮੈਦਾਨ ਵਿੱਚ ਇੱਕ ਇੱਕ ਆਲਾ ਬਾਜੀਆਂ ਨੇ ਧਰਤੀ ਦਾ ਬਣਗਾ ਦਾ ਸੱਟਾ ਮੇਰੇ ਪੰਜਾਬੀ ਵੀਰੋ
ਲਓ ਵੱਧ ਕੇ ਰੇਡ ਪਾਉਂਦਾ ਹੋਇਆ ਕਿ ਪਾਲ ਗੋਟੀ ਉਤਰਿਆ ਵਿੱਚ ਮਦਾਨੀ ਟਾਂਡੀ ਵਾਲਾ ਫਿੱਟੂ ਢਾਲਿਆ ਚੜ ਗਈ ਜਦੋਂ ਜਵਾਨੀ ਵਿੱਚ ਕੈਨੇਡਾ ਖੇਡਿਆ ਕੇ ਜਿੱਤੇ ਕੱਪ ਟਰਾਂਟੋ ਵਾਲਾ ਐਵੇਂ ਨਹੀਂ ਜਰਨੈਲ ਖਾਉਂਦਾ ਗਾਜਰੀਆਂ ਕਾਲਾ ਅਨੀ ਰੇਡ ਮਿੰਦਰ ਸਿੰਘ ਨੌਜਵਾਨ ਵੱਧ ਕੇ ਪਾਉਂਦਾ ਹੋਇਆ ਖੇਡ ਮੈਦਾਨ ਵਿੱਚ ਲਓ ਦੂਸਰੇ ਪਾਸੇ ਚਾਰ ਜੱਫੀਆ ਕਿ ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕਬੱਡੀ ਵੇਖ ਕੇ ਜਦੋਂ ਕੋਈ ਧਾਵੀ ਰੇਡ ਪਾਉਂਦਾ ਮੱਤੇ ਕੇ ਲੱਗ ਜਾਵੇ ਜੱਫਾ ਪੰਜਾਬੀ ਪੈਂਦੇ ਨੱਚ ਮਿੱਤਰੋ ਕਬੱਡੀ ਖੇਡ ਪੰਜਾਬੀਆਂ ਦੀ ਮਾਂ ਇਹ ਗੱਲ ਸੋਲਾਂ ਨੇ ਛਾ ਸੱਚ ਮਿੱਤਰੋ ਫੜੇ ਗੁੱਟ ਛੜਾ ਗੁੱਟ ਪੁਆਇੰਟ ਰੇਡ ਤੇ ਹਿੱਤ ਜੁੜਦਾ ਹੋਇਆ ਕਿ ਮਾਰ ਮਾਰ ਡੰਡ ਜੇ ਨਿਕਲ ਨੇ ਕਮਾਈਆਂ ਮਾਰ ਮਾਰ ਡੰਡ ਜੇ ਨਿਕਲ ਨੇ ਕਮਾਈਆਂ ਆਲਾ ਪੌੜੀਆਂ ਜੇ ਨਿਕਲ ਨੇ ਬਣਾਈਆਂ ਹੱਥ ਪਕੇ ਕੀਤੇ ਨਾਲ ਲਾਸ਼ ਚੜ ਗਏ ਕਾਲੀ ਵਾਲਾ ਵੇਖਦੇ ਕਬੱਡੀ ਉਹਨਾਂ ਦੀ ਲੋਕੀ ਖੜ ਖੜ ਕੇ ਜਵਰਾਜ ਮਾਲਾ ਜੀ ਖੇਡ ਪ੍ਰਮੋਟਰ ਨੇ ਨਾਲ ਜੁੜੇ ਹੋਏ ਨੇ ਅਵਤਾਰ ਬਰਾੜ ਹੌਂਗਕ ਲੰਗੇਣਾ ਨਾਲ ਬਿੰਦਰ ਸਿੱਧੂ ਮਡੀਲਾ ਵਾਲੇ ਤੇ ਭੋਲਾ ਭੂਮੀ ਭਾਈ ਵਾਲਾ ਉਹ ਵੀ ਮਾਰਕੀਟ ਕਬੱਡੀ ਨੂੰ ਤੱਕਦਾ ਹੋਇਆ ਸਾਧੂ ਵਾਲੇ ਪਿੰਡ ਪ੍ਰਵਾਸੀ ਵੀਰਾਂ ਦਾ ਇਹਨਾਂ ਦੇ ਵੀਰਾਂ ਦੇ ਧੰਨਵਾਦ ਜਿਹੜੇ ਅੱਜ ਦੇ ਨਾਲ ਹਸੀਨ ਪਲਾਂ ਨੂੰ ਤੱਕਦੇ ਹੋਏ ਮੁਕਾਬਲਾ ਸਮਾਪਤ ਦੱਸੀ ਵੀ ਗੁਰਦੇਸ਼ ਆ ਕਿਹੜੀ ਟੀਮ ਜਿੱਤਾ ਕਿੰਨੇ ਕਿੰਨੇ ਨੰਬਰ ਲਏ ਦੋਵਾਂ ਟੀਮਾਂ ਨੇ ਅਗਲੇ ਮੈਚ ਦੀਆਂ ਟੀਮਾਂ ਸੈਂਟਰ ਤੇ ਆ ਜਾਣ ਚੋਲਾ ਸਾਹਿਬ ਤੇ ਬਗੇਲਾ ਮਹੇਸ਼ ਮੁਨੀ ਕਲੱਬ ਦੋਵੇਂ ਟੀਮਾਂ ਸੈਂਟਰ ਲੈ ਆਉਣ ਦਿਲਵਰਾ ਦੇ ਪੁਆਇੰਟ ਨੇ ਸਾਡੇ 20 ਪੁਆਇੰਟ ਛੂਸ਼ ਦੇ ਪੁਆਇੰਟ ਨੇ 17 ਸਿਲਵਰਾ ਦੀ ਟੀਮ ਜੇਤੂ ਆ ਜੋਰਦਾਰ ਤਾੜੀਆਂ ਦੋਵੇਂ ਟੀਮਾਂ ਦੇ ਲਈ ਪਿੰਡ ਖੇਡ ਖੇਡੇ ਪਿਆਰ ਦੀ
ਬਹੁਤੀ ਕਰਨ ਹਿੰਡ ਲਓ ਪ੍ਰਦੀਪ ਸਿੰਘ ਅਗਲੀ ਰਿੜ ਪਾਉਂਦਾ ਹੋਇਆ ਖੇਡ ਮੈਦਾਨ ਵਿੱਚ ਪੰਜਾਬ ਦੇ ਕਬੱਡੀ ਪਦੇ ਅੰਬਿਠੂਰ ਅਮਰ ਐਂਡ ਇੰਟਰਨੈਸ਼ਨਲ ਮੋਗੇ ਦੀ ਟੀਮ ਵੱਲੋਂ ਆ ਵੀ ਨੌਜਵਾਨ ਕੁੜੀਆਂ ਪਾਉਂਦਾ ਪੰਜਾਬ ਦੇ ਕਬੱਡੀ ਪਦੇ ਦੂਸਰੇ ਪਾਸੇ ਕਾਲਾ ਨਾਗ ਨੇ ਸੱਪ ਕੌਡੀਆਂ ਵਾਲਾ ਖੇਡ ਮੈਦਾਨ ਵਿੱਚ ਬੱਲੇ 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 ਹੋ ਗਈ ਵਿਤ ਪੁਆਇੰਟ ਰਿੜ ਹਿੱਸੇ ਜੁੜਦਾ ਹੋਇਆ ਹੈਲੋ ਲਓ ਸਾਹਮਣੇ ਅਗਲੀ ਰਿੜ ਰਤਨ ਪੌੜਾ ਹੋਇਆ ਨਗਰ ਭਾਂਗਰੇ ਧਰਤੀ ਇੱਥੇ ਪਿੰਡ ਕੁਲਦੀਪ ਵੀ ਪੁੱਜਾ ਹੋਇਆ ਦੂਸਰੇ ਪਾਸੇ ਜਗਤਾਰ ਦੇ ਨਾਲ ਹੱਥ ਜੋੜੀਆਂ ਹੋਈਆਂ ਪੁਆਇੰਟ ਇਕਬਾਲ ਮਦੂਕ ਪਿੰਡ ਵਾਲਾ ਆ ਕਹਿੰਦੇ ਰੈਫਰੀ ਵੀ ਰਡਮੈਂਟੇ ਨੇ ਕਹਿੰਦਾ ਰੈਫਰੀ ਸ਼ਿਪਿਆ ਸਮਾਂ ਦੇ ਆਇਆ ਗੱਲ ਹੋਈ ਲਖਵੀਰ ਹੀਰ ਪਿੰਡਾਂ ਵਾਲੇ ਦੀ ਗੱਲ ਹੋਈ ਹਰਮਿੰਦਰ ਸਿੰਘ ਮਦੂਕ ਪਿੰਡ ਵਾਲੇ ਦੀ ਨੌਜਵਾਨ ਨੇ ਕਹਿੰਦੇ ਵੀ ਫੈਸਲੇ ਕੀਤੇ ਰਡਮੈਂਟੇ ਦੇ ਮੈਦਾਨ ਹੋਣ ਕੈਲਗਰੀ ਦੇ ਗੋਣਾ ਹੋਣ ਪਾਣਾ ਪੀਸੀ ਦੇ ਖੇਡ ਮੈਦਾਨ ਹੋਣ ਚੱਲ ਵੀ ਰਜਵਾਲ ਪਾਰਕ ਬੜੀ ਖੇਡ ਮੈਦਾਨ ਵਿੱਚ ਜਿਨ੍ਹਾਂ ਨੂੰ ਸਾਈਕਲ ਵੀ ਕਦੇ ਨਸੀਬ ਹੁੰਦਾ ਉਹਨਾਂ ਤੇ ਵੀ ਦੂਣ ਫੇਰੇ ਸਿੱਕੇ ਜੰਮ ਕਬੱਡੀ ਨਹੀਂ ਦੇਰੇ ਦਿਨ ਦੇਖੇ ਬੁੱਟਾਂ ਦੇ ਉਹ ਕਿਹੜੇ ਜਿਹੜੇ ਦਿੱਲੀ ਜਾਣ ਨੂੰ ਤਰਸਦੇ ਸੀ ਲਵਾ ਤੇ ਕੈਨੇਡਾ ਦੇ ਟੂਰ ਨਹੀਂ ਕਬੱਡੀਏ ਕਈਆਂ ਘਰਾਂ ਦੀ ਕਰਤੀ ਗਰੀਬੀ ਟੂਰ ਨਹੀਂ ਕਬੱਡੀਏ ਕਈਆਂ ਘਰਾਂ ਦੀ ਕਰਤੀ ਗਰੀਬੀ ਟੂਰ ਨਹੀਂ ਕਬੱਡੀਏ ਚੱਲ ਵੀ ਨੌਜਵਾਨਾਂ ਪਾਰਕ ਬੜੀ ਖੇਡ ਮੈਦਾਨ ਵਿੱਚ ਇੱਕ ਮਠੂਰ ਕੀ ਪਬੱਦਲੀ ਦਾ ਇਸ਼ਾਰਾ ਗਿਆ ਤੀਜੀ ਮਿਸ ਕੌਸ਼ੀਲਾ ਬੁੱਕਰੇ ਪਾ ਗਿਆ ਲਓ ਸਾਹਮਣੇ ਅਗਲੀ ਰੇਡ ਨੌਜਵਾਨ ਕਿਹੜੇ ਗੁੰਦਮਾ ਸਰੀਰ ਕਾਲਾ ਮੀਆਂ ਪਿੰਡ ਦਾ ਸਾਊ ਜੇ ਸੁਭਾਅ ਦਾ ਡਾਕਟਰ ਕਾਲੋ ਪਿੰਡ ਦਾ ਇੱਕ ਪਾਸ ਗੋਰਾ ਕਹਿੰਦੇ ਆ ਦੂਸਰੇ ਪਾਸੇ ਨਾਲ ਝੰਡਿਆਂ ਨੇ ਗਰਾਵ ਦਾ ਪਿੰਡ ਆ ਸਿਆਸਤ ਦੇ ਦਰਵੇਸ਼ ਨੇ ਵੱਡਾ ਨਾਂ ਕਹਿੰਦੇ ਵੀ ਸਿਆਸਤ ਦੇ ਵਿੱਚ ਅਗਲੀ ਰੇਡ ਪਾ ਨੌਜਵਾਨ ਹੰਦੇ ਨੇ ਕੁਝ ਕਰਦਾ ਹੋਇਆ ਪੁਲਿਸ ਕਿਤੇ ਟੀਮ ਦਾ ਦੋਸਤ ਜਿਹੜਾ ਪ੍ਰਾਈਜ਼ ਆ ਖੇਡ ਮੈਦਾਨ ਤੇ ਲੈ ਜਾ ਮੇਰੇ ਵੀਰ ਲਓ ਅਗਲੀ ਰੇਡ ਨੌਜਵਾਨ ਹਰਗੁਣ ਪਾਉਂਦਾ ਹੋਇਆ ਵੱਧ ਕੇ ਖੇਡ ਮੈਦਾਨ ਵਿੱਚ ਪਾਲ ਸਿੰਘ ਜੀ ਯੂਐਸ ਵਾਲੇ ਤਲਵੰਡੀ ਭਾਈ ਵਾਲੇ ਉਹ ਵੀ ਰਿੱਟ ਦੇ ਨਾਲ ਜੁੜੇ ਹੋਏ ਨੇ ਮਾਖੜੀ ਕਬੱਡੀ ਦਾ ਆਨੰਦ ਮਾਣ ਹੋਏ ਪਾਲ ਸਿੰਘ ਜੀ ਯੂਐਸ ਵਾਲੇ ਵੀਰ ਤਾਂ ਸਾਹਿਬ ਦਾ ਮੈਚ ਹੋਣਾ ਨਾਲ ਮਹੇਸ਼ ਮੂੜੀ ਕਲੱਬ ਗੇਲਾ ਦੋ ਟੀਮਾਂ ਰੜੀਆਂ ਨੇ ਅਗਲੇ ਮੈਚ ਲਈ ਧਾਵੀ ਕਹਿੰਦਾ ਮੈਂ ਉੱਡ ਪਾਊਂਗਾ ਕਬੱਡੀਆਂ ਜੋਫੀ ਕਹਿੰਦੇ ਲੱਤਾਂ ਹਿੱਕਾਂ ਪੱਟਾਂ ਵਿੱਚ ਤਾਕਤ ਨੇ ਵਧੀਆ ਕਹਿੰਦੇ ਗੋਰਾ ਨੌਜਵਾਨ ਆ ਵੀ ਕਹਿੰਦੇ ਬੱਲੇ ਬੱਲੇ ਕਰਵਾ ਜਾਂਦਾ ਸੋਹਣੀ ਖੇਡ ਦਾ ਹੱਕ ਪਰ ਰਤਨ ਕਹਿੰਦੇ ਭੰਗਰਾ ਵਾਲਾ ਇੱਕ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਲਓ ਸਾਹਮਣੇ ਖੇਡ ਮੈਦਾਨ ਵਿੱਚ ਪ੍ਰਦੀਪ ਸਿੰਘ ਅਗਲੀ ਰੇਡ ਪਾਉਂਦਾ ਹੋਇਆ ਤੇ ਪਰਕ ਪਰਕ ਕੇ ਜਵਾਰੀ ਪਾਉਂਦਾ ਹੀਰੇ ਦਾ ਮੁੱਲ ਬਈ ਕੰਡਿਆਂ ਦੀ ਮਾਰ ਸਹਿ ਕੇ ਮਿਲਦਾ ਹੈ ਫੁੱਬੀ ਤੇ ਮੁੱਲ ਕਹਿੰਦੇ ਅਗਲਾਂ ਦੇ ਰੰਗ ਦੇਖਿਆ ਨੀ ਜਾ ਗੋਰਾ ਕਾਲਾ ਨਾ ਜੱਗ ਤੇ ਬਣਾਉਣੀ ਸਿਖਾਲਾ ਨਾ ਜੱਗ ਤੇ ਬਣਾਉਣੀ ਸਿਖਾਲਾ ਕਾਲਾ ਕਰਨੀ ਪੈਂਦੀ ਆ ਮਿਹਨਤ ਲਾਉਣੀ ਪੈਂਦੀ ਆ ਫਿਰ ਲੋਕੀ ਸੁਰ ਨਾਲ ਪੁੱਛ ਰਿਹਾ ਆ ਕਿੱਥੋਂ ਦਾ ਪਹਿਲਵਾਨ ਪੱਟ ਤੇ ਮਾਰ ਕੇ ਥੱਪ ਮੁੰਡਾ ਮਾਂ ਨੂੰ ਕਹਿੰਦਾ ਕਿ ਮਾਂ ਮੈਨੂੰ ਲੋਕ ਪਹਿਲਵਾਨ ਕਹਿੰਦੇ ਪਰ ਤਾਂ ਵਿੱਚ ਮੈਦਾਨ ਲੱਗਦਾ ਜਦੋਂ ਵਿੱਚ ਬਗਾਨੇ ਨਾਲ ਦੇ ਯਾਰ ਕਰਾਕਾ ਖਦਗਾਂ ਦੇ ਅਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ ਅਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ ਚੱਲ ਵੀ ਨੌਜਵਾਨ ਤਗੜਾ ਹੋ ਪਾ ਕਬੱਡੀ ਖੇਡ ਮੈਦਾਨ ਵਿੱਚ ਚੋਲਾ ਸਾਹਿਬ ਤੇ ਨਾਲ ਬਗੀਆ ਮਹੇਸ਼ ਮੂਲੀ ਕਲੱਬ ਦੋਵੇਂ ਟੀਮਾਂ ਰੈਡੀ ਰਹਿਣ ਅਗਲੇ ਮੈਚ ਲਈ ਬੜੀ ਸ਼ਾਨਦਾਰ ਮੈਚ ਖੇਡ ਜਾਣਾ ਲਓ ਦੂਸਰੇ ਪਾਸੇ ਨੌਜਵਾਨ ਲੱਖ ਜਵਾਇੰਡ ਆਪ ਟੀਮ ਦੇ ਹਿੱਸੇ ਜੋੜਾ ਹੋਇਆ ਕਿ ਹਾਜ ਫਤਿਹ ਨਸੀਬ ਤੇ ਨੂੰ ਜਿਨ ਹਿੰਮਤ ਯਾਰ ਬਣਾਈ ਹਾਜ ਫਤਿਹ ਨਸੀਬ ਤੇ ਨੂੰ ਜਿਨ ਹਿੰਮਤ ਯਾਰ ਬਣਾਈ ਅਗਲੀ ਰੇਡ ਰਤਨ ਸਿੰਘ ਪਾਉਂਦਾ ਖੇਡ ਮੈਦਾਨ ਵਿੱਚ ਜਾਂ ਫਿਰ ਚਾਰ ਨੇ ਕੌਣ ਟੱਕੇਗਾ ਕੌਣ ਰੱਖੇਗਾ ਬਾਏ ਨੌਜਵਾਨ ਜਗਤਾਰ ਸਿੰਘ ਨੌਜਵਾਨ ਕੋੜ ਕਰੋੜ ਪਿੰਡ ਵਾਲਾ ਜੱਫਾ ਨਹੀਂ ਲਾ ਸਕਿਆ ਇੱਕ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਚੱਲ ਵੀ ਹਰਗੜ ਸਿਆ ਪਾ ਕਬੱਡੀ ਖੇਡ ਮੈਦਾਨ ਵਿੱਚ ਨਰਗਸ ਆਪਣੀ ਬੇਟੀ ਪੇ ਰੋਤੀ ਹੈ ਨਰਗਸ ਆਪਣੀ ਹੋਣੀ ਪੇ ਰੋਤੀ ਹੈ ਬੜੀ ਮੁਸ਼ਕਲ ਤੇ ਹੋਤਾ ਹੈ ਚਮਨ ਵਿੱਚ ਦਦਮ ਪੈਦਾ ਲਓ ਜਾਂ ਫਿਰ ਚਾਰੇ ਰੁਪਿੰਦਰ ਦਾ ਪਿੰਡ ਸਰਪੰਚੀ ਮਿਲੀ ਹੋਈ ਆ ਦੂਸਰੇ ਪਾਸੇ ਦੋ ਨੰਬਰ ਤੋਂ ਨੌਜਵਾਨ ਕਿ ਦੋਵਾਂ ਜਣਾਂ ਵਿੱਚ ਮਾੜਾ ਹੁੰਦਾ ਫਨ ਅੜਿਆ ਜਿਹੜਾ ਚੋਲਾ ਸਾਹਿਬ ਫੇਰ ਚਿਪੜੀ ਕਲੱਬ ਜਿਹੜਾ ਦੋਵੇਂ ਟੀਮਾਂ ਰੈਡੀ ਰਹਿਣ ਅਗਲੇ ਮੈਚ ਲਈ ਦੋਵੇਂ ਟੀਮਾਂ ਆਰਸ਼ਿਆ ਇੱਕ ਵਾਰੀ ਦਰਸ਼ਕਾਂ ਨਾਲ ਤੇ ਸਾਂਝੀ ਕਰੀ ਨੌਜਵਾਨ ਨਾ ਰੇਸ਼ਮ ਚੰਬੇ ਦੀ ਧਰਤੀ ਦਾ ਨੌਜਵਾਨ ਕਿਹੜਾ ਦਰਸ਼ਕਾਂ ਨਾਲ ਫਤਿਹ ਸਾਂਝੀ ਪਾਈ ਰੇਸ਼ਮ ਸਿਆ ਆ ਬਾਬਾ ਅਵਤਾਰ ਸਿੰਘ ਘਰਾਲੇ ਵਾਲੇ ਦੇ ਚੰਡ ਹੋਏ ਖਿਡਾਰੀ ਨੇ ਵਡਮਾਨ ਹੁੰਦੇ ਪੰਜਾਬ ਦੇ ਕੱਡੀ ਗੱਪਾਂ ਦੇ ਇੱਕ ਪਾਸੇ ਸੁਮਨ ਚੋਰੇ ਸਾਹਿਬ ਵਾਲੀ ਪੂਜਾ ਹੋਇਆ ਅੱਜ ਦੀ ਕੌੜੀ ਤੱਕਾਂਗੇ ਖੇਡ ਮੈਦਾਨ ਵਿੱਚ ਸਵਾਲ ਆਜੂ ਮੇਰੇ ਪੰਜਾਬੀ ਵੀਰਿਓ ਡੰਡੇ ਤੇ ਬਾਬਾ ਮਰਾਰ ਸ਼ਕਲਾ ਬਚੰਦਰ ਇਹ ਵੀ ਟੀਮਾਂ ਬਾਉਂਡਰੀਆਂ ਤੇ ਲਾ ਕੇ ਪੁੱਜਣ ਚੋਲਾ ਸਾਹਿਬ ਦਾ ਮੈਚ ਹੋਵੇਗਾ ਅਗਲੀਆਂ ਟੀਮਾਂ ਰੈਡੀਆਂ ਨੇ ਉਸ ਤੋਂ ਬਾਅਦ ਲੰਡੇ ਤੇ ਬਾਬਾ ਮਰਾਰ ਸ਼ਕਲਾ ਬਚੰਦਰ
केवल लोग केवल सिखा किसी खेड़ तेरी लिखा किसी खेड़ छेड़ लिखा अड़ी रेड़ प्रदीप सिंह वाले के पौधा होया खेड़ मत्ता विच लो या फिर चार कौन लिखेगा चारा वीर कमदी हुई चैन लो कर समेरी होगी कबाड़ी समेरी मत आ जा कौन लिखेगा लो दो नंबर तो कहते काला सांप मन कोश करता होया पॉइंट रेडर दे हे थोड़ा होया किसी भी जाट की फुल आई लैग मौत तार उठाई अंबी हजरी बल्लिया सी एक तो कहोर तू आ गए फूर पिंड दे अमड़िया आटा कौडी नू पा गए फूर पिंड अमड़े नू चारों दे फूर पेड होंगे होना कहते तू कुट गया ते नाल टीमा सेड़ी वाला ते दर्शन सिंह लकड़ा वाला ओदा भी बट नाउ दी कबड्डी जगत दे बुजुर्ग वीर जान दिया दर्शन सिंह लकड़हारे नहर सिंह वाले वाले ते पॉइंट सटापर दे हिस्से जोड़ा होया चल रही नौजवान पाक कबड्डी खेड मैदान विच लगे हुए दर्शक का ठाठा मारता कट यह तत्त मेरे पंजाब की मैकां दी राणी है इत मेले छिंजा उखाण दी एक री प्राणी है रीतां भी पुराणियां ने खेडां भी पुराणियां जग जीवन हरियाणा वाले कमल दिल्ली सौ रुपए बड़ा मान बल्दे से फट पैसे आप आप बोलेंगे जेड़े दानी सजन कमल कबड्डी पता होया खेड मैदान प्रेम बराड़ वालों मंगे वाला 100 रुपए का बड़ा मान होर पूछा करते कमल दिल्ली पैसे फड़िया बल्दे से दर्शक वीरां वल बड़ा मान सम्मान किया जा रहा है महान खिलाड़ी महेश मुड़ी क्लब बघेले की टीम हाथ खड़ा करे महेश मुड़ी क्लब बघेला महेश मुड़ी क्लब बघेले टीम हाथ खड़ा करे जे टीम नहीं पुजती तो इंटर घोलिए कल टीम हाथ खड़ा करे घोलिए कल टीम ये भी टीम हाथ खड़ा करे लंडे बाबा मरार शक्ल चंदन ये भी टीम रेडी रेड डोला साहब बघेला महेश मुंडी क्लब दो टीम अगे मैच लिए रेडी रेड लो जगतार सिंह नौजवान कोर कोर पिंड के दे बाबा गुरदेव सिंह का पिंड आ वड्डी देण आ खेड कबड्डी नू लख जे पॉइंट टीम दे हिस्से जोड़दा होया लग के अज धावी का टक्या चढ़ गए अनशा जी ने सारा कुछ टक्या झंडे पाछी ने पॉइंट ने एक ही पॉइंट पांडे पॉइंट ने 11:30 झंडे ना पाछी जीतू लिख लो रजिंद्र जी नोट करो झंडे ना पाछी जीतू अगली मैच ते गल बूटा उंगली आना जो मैच ते आउणगे बूटा जी ਬੂਟਾ ਉਮਰੀਆਣਾ ਜੀ ਮੈਦਾਨ ਚ ਪੁੱਜਣ ਬੂਟਾ ਉਮਰੀਆਣਾ ਜੀ